जी का खालसा वाहिगुरू जी की फतेह। थोड़ी माफ़ी मंगते हैं कि थोड़ी शो लेट शुरू की हैगी आ, पर अज की सिख यूथ शो ਅਸੀਂ ਇੱਕ ਬਹੁਤ ਸਪੈਸ਼ਲ ਸ਼ੋ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹੈਗੇ ਆ, ਜਿੱਥੇ ਨੌਜਵਾਨ ਤੇ ਸਾਡੇ ਸਿਆਣੇ ਨਾਲ ਇਕੱਠਿਆਂ ਨੇ ਬੈਠ ਕੇ ਏਕਤਾ ਦਿਖਾਉਣੀ ਹੈਗੀ ਆ ਕੌਮ ਦੇ ਵਿੱਚ ਕਿ ਇਸ ਵੇਲੇ 3 ਜੂਨ ਇਸ ਐਤਵਾਰ ਰੈਲੀ ਹੋਣੀ ਹੈਗੀ ਆ ਇੱਥੇ ਟ੍ਰਫਾਲਗਰ ਸਕੁਆਇਰ, ਤੇ ਉਹਦੇ ਬਾਰੇ ਆ ਸਾਰਾ ਅੱਜ ਦਾ ਪ੍ਰੋਗਰਾਮ ਸਮਰਪਿਤ ਹੈ। ਤੇ ਉਹਦੇ ਨਾਲ ਨਾਲ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਰੈਲੀ ਰੱਖੀ ਹੈਗੀ ਆ, ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈਗਾ। कॉन्टैक्ट नंबर कोचां वास्ते सारे थले स्क्रीन ते आ जाएंगे। तो वो नाल मैं तुहानूं इंट्रोड्यूस करना चाहता हैगा वा पैनल नूं कि अज साडे कोल काफ़ी गैस्ट आए हैगे आ जिन्हें अपने विचार देने हैगे आ, and they're going to tell us why they think it's important that we should remember the Shaheeds of 1984 and attend the rally this Sunday on the 3rd of June. And I want to thank Deepa Parji, because although this is the CQ show, he's asked myself to host it on this occasion, because what we're doing today, we've got the elders and the youth together, combined in Ekta, showing togetherness and Ekta, unity in our community, and we're demonstrating this live here on the Sikh channel. So we want you to get involved too, and you can call in, text in, let us know what you think. Why is it important to remember the Shaheeds of 1984? There's a rally taking place on the 3rd of June. So without any further ado, what I want to do is introduce the panel. And I've got guests on this side of the studio and the other side, which we'll show you in a few moments. We're going to be talking in Punjabi and English, so we can try to get everyone involved in regards to ਕਿ 1984 'ਚ ਕੀ ਹੋਇਆ ਸੀਗਾ ਤੇ ਉਹਦੀ ਕੀ ਖਾਸੀਅਤ, ਅਸੀਂ ਕਿਉਂ ਉੱਥੇ ਚੇਤਾ ਕਰਨਾ ਚਾਹੀਦਾ, ਸਾਨੂੰ ਸਾਡਾ ਫਰਜ਼ ਬਣਦਾ। So what we're going to do is, first of all, on my right here, we have Bhai Lavshinder Singh Ji from the Federation of Sikh Organisations. Waheguru Ji Ka Khalsa, Waheguru Ji Ki Fateh. Obviously Deepa Singh from CUCK. Waheguru Ji Ka Khalsa, Waheguru Ji Ki Fateh. And on the panel that you can see now, we got Bhai Balwinder Singh Ji Chaheru, Paramjit Singh Ji, Harsimranjit Singh, Pawan Singh, Kabir Singh and Gagan Singh. Waheguru Ji Ka Khalsa, Waheguru Ji Ki Fateh. ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਘੁੰਮਣ ਦਾ ਸ਼ੋਅ। ਲਾਈਕ ਆਈ ਸੈਡ, ਅਸੀਂ ਪੰਜਾਬੀ 'ਚ ਤੇ ਅੰਗਰੇਜ਼ੀ 'ਚ ਦੋਨੋਂ ਗੱਲਾਂ, ਦੋਨੋਂ ਭਾਸ਼ਾ 'ਚ ਗੱਲਾਂ ਕਰਨੀਆਂ ਹੈਗੀਆਂ ਵਾ ਕਿ 1984 ਅਸੀਂ ਕਿੱਦਾਂ ਭੁੱਲ ਸਕਦੇ ਹੈਗੇ ਆ। ਤੇ ਮੈਂ ਪਹਿਲਾਂ ਜਾਂਦਾ ਹੈਗਾ ਭਾਈ ਲਵਸ਼ਿੰਦਰ ਸਿੰਘ ਹੋਣਾ ਕੋ ਕਿ ਵਨ ਆਫ ਦ ਮੇਨ ਕੋਆਰਡੀਨੇਟਰਸ ਹੈਗੇ ਆ ਇਸ ਰੈਲੀ ਦੇ। ਤੁਸੀਂ ਅੰਕੁਲ ਜੀ ਸੰਗਤਾਂ ਨੂੰ ਦੱਸੋ ਕਿ ਇਹ ਰੈਲੀ ਦੀ ਕੀ ਇੰਪੋਰਟੈਂਸ ਹੈਗੀ ਆ ਤੇ ਕਿਉਂ ਸਾਰਿਆਂ ਦਾ ਫਰਜ਼ ਬਣਦਾ ਹੈਗਾ ਇਸ ਰੈਲੀ ਤੇ ਜਾਣ ਵਾਸਤੇ। ਜੂਨ 1984 ਦੇ ਵਿੱਚ ਸਿੱਖ ਕੌਮ ਦੇ ਨਾਲ ਸਿੱਖ ਤਾਰੀਖ ਦੇ ਵਿੱਚ ਜੋ ਤੀਸਰਾ ਘੱਲੂਘਾਰਾ ਵਾਪਰਿਆ, ਜਿਹੜਾ ਕਿ 1 ਜੂਨ ਤੋਂ ਸਟਾਰਟ ਹੋ ਕੇ 6 ਜੂਨ ਤੱਕ ਚੱਲਿਆ, 5 ਦਿਨ। ਤੇ ਕੇਵਲ ਇੱਕ ਦਿਨ ਵਾਸਤੇ ਢਿੱਲ ਦਿੱਤੀ ਗਈ ਸੀਗੀ 2 ਜੂਨ ਨੂੰ ਕਰਫਿਊ ਦੇ ਵਿੱਚ, ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਸੀਗਾ। ਔਰ ਇਹ ਇੱਕ ਇਹੋ ਜਿਹਾ ਖੌਫਨਾਕ ਘੱਲੂਘਾਰਾ ਸੀਗਾ ਨਾ, ਤੇ ਜੇ ਆਪਾਂ ਇਹਦੇ ਜ਼ੁਲਮਾਂ ਦੇ ਸਾਹਮਣੇ ਹਿਟਲਰ ਦੇ ਜ਼ੁਲਮਾਂ ਨੂੰ ਵੇਖੀਏ, ਜ਼ਕਰੀਏ ਦੇ ਜ਼ੁਲਮਾਂ ਨੂੰ ਦੇਖੀਏ, ਔਰੰਗਜ਼ੇਬ ਦੇ ਜ਼ੁਲਮਾਂ ਨੂੰ ਦੇਖੀਏ, ਅਬਦਾਲੀ ਵਰਗੇ ਮੀਰ ਮਨੂ ਵਰਗਿਆਂ ਦੇ ਜ਼ੁਲਮਾਂ ਨੂੰ ਵੇਖੀਏ, ਤਾਂ ਉਹ ਬੌਣੇ ਨਜ਼ਰ ਆਉਣਗੇ। ਕਿਉਂਕਿ ਆਪਾਂ ਇਤਿਹਾਸ ਦੇ ਵਿੱਚ ਪੜ੍ਹਿਆ, ਆਪਣੇ ਬਜ਼ੁਰਗਾਂ ਤੋਂ ਸੁਣਿਆ ਕਿ ਜਦੋਂ ਆਪਣੀਆਂ ਬਜ਼ੁਰਗ ਮਾਤਾਵਾਂ ਮੁਗਲਾਂ ਦੇ ਕੈਦਖਾਨਿਆਂ ਵਿੱਚ ਬੰਦ ਸੀਗੀਆਂ, ਤੇ ਜੋ ਮੁਗਲ ਸਿਪਾਹੀ ਸੀਗੇ ਉਹਨਾਂ ਦੀਆਂ ਕੁੱਖਾਂ ਦੇ ਵਿੱਚੋਂ ਉਹਨਾਂ ਦੇ ਕੁੱਛੜ ਚੁੱਕੇ ਹੋਏ ਛੋਟੇ ਛੋਟੇ ਬੱਚਿਆਂ ਨੂੰ ਫੜਦੇ ਸਨ, ਔਰ ਹਵਾ ਦੇ ਵਿੱਚ ਉੱਪਰ ਸੁੱਟਦੇ ਸੀ ਤੇ ਥੱਲੇ ਵਰਸ਼ਾ ਕਰਦੇ ਸੀ, ਔਰ ਉਹ ਬੱਚੇ ਵਰਸ਼ਿਆਂ ਵਿੱਚ ਪਰੋਏ ਜਾਂਦੇ ਸੀ, ਔਰ ਜਦੋਂ ਪਰੋਏ ਜਾਂਦੇ ਸੀ ਸ਼ਹੀਦ ਹੋ ਜਾਂਦੇ ਸੀ। ਉਹਨਾਂ ਨੂੰ ਟੁਕੜੇ ਕਰਕੇ ਮਾਤਾਵਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ ਜਾਂਦੇ ਸੀਗੇ। ਇਸੇ ਤਰ੍ਹਾਂ ਹੀ ਵਾਪਰਿਆ, ਔਰ ਉਹ ਇਸ ਕਰਕੇ ਜ਼ਿਆਦਾ ਇੰਪੋਰਟੈਂਟ ਆ ਇਹ ਗੱਲ, ਕਿਉਂਕਿ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਵਾਪਰਿਆ। ਉਹ ਪਰਿਕਰਮਾ, ਉਹ ਦਰਬਾਰ ਸਾਹਿਬ ਜਿੱਥੇ ਅੱਜ 2.5-3 ਲੱਖ ਹਰ ਰੋਜ਼ ਸਿੱਖ ਨੌਨ ਸਿੱਖ ਜਾ ਕੇ ਉੱਤੇ ਨਤਮਸਤਕ ਹੁੰਦੇ ਆ, ਉਸ ਪਰਿਕਰਮਾ ਦੇ ਵਿੱਚ ਜੋ ਬਜ਼ੁਰਗ ਬੀਬੀਆਂ ਸਨ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਹਿੰਦੁਸਤਾਨ ਦੀ ਜੋ ਆਰਮੀ ਸੀਗੀ, ਉਸ ਆਰਮੀ ਦੇ ਜਿਹੜੇ ਫੌਜੀ ਸੀਗੇ, ਉਹਨਾਂ ਨੇ ਬੱਚਿਆਂ ਨੂੰ ਉੱਪਰ ਹਵਾ ਦੇ ਵਿੱਚ ਉਛਾਲਿਆ ਔਰ ਥੱਲਿਓਂ ਬਰਸਟ ਮਾਰ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ। ਛੋਟੇ ਛੋਟੇ ਬੱਚਿਆਂ ਨੂੰ 2 ਫਾੜ ਕੀਤਾ ਗਿਆ, ਔਰ ਕੰਧਾਂ ਦੇ ਨਾਲ ਪਟਕਾ ਕੇ ਉਹਨਾਂ ਨੂੰ ਮਾਰਿਆ। ਔਰ ਇਹੋ ਜਿਹਾ ਦ੍ਰਿਸ਼ ਕਿਹੜੀ ਕੌਮ ਭੁੱਲ ਸਕਦੀ ਹੈ? ਇਹੋ ਜਿਹਾ ਦ੍ਰਿਸ਼, ਇਹੋ ਜਿਹਾ ਜ਼ੁਲਮ ਕਿਹੜੀ ਕੌਮ ਕੋ ਭੁੱਲ ਸਕਦੀ ਹੈ ਕਿ ਉਸ ਦੇ ਸਰਵਉੱਚ ਜੋ ਧਾਰਮਿਕ ਅਸਥਾਨ, ਕੇਂਦਰੀ ਅਸਥਾਨ ਹੋਵੇ, ਉਸ ਅਸਥਾਨ 'ਤੇ ਟੈਂਕਾਂ ਅਤੇ ਤੋਪਾਂ ਦੇ ਨਾਲ ਧਾਵਾ ਬੋਲ ਦੇਵੇ ਸਮੇਂ ਦੀ ਹਕੂਮਤ, ਤੇ ਉਹਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਔਰ ਮੀਰੀ ਤੇ ਪੀਰੀ ਦਾ ਜੋ ਸਿਧਾਂਤ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ, ਔਰ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ ਸਿੱਖਾਂ ਦੀ ਪ੍ਰਭੂ ਸੱਤਾ ਸੰਪੰਨ ਦਾ ਪ੍ਰਤੀਕ ਹੈ, ਮੀਰੀ ਤੇ ਪੀਰੀ ਦੇ ਜੋ ਸ਼ਕਤੀ ਦਾ ਪ੍ਰਤੀਕ ਹੈ, ਰਾਜਨੀਤਿਕ ਸ਼ਕਤੀ ਦਾ, ਉਹਨੂੰ ਟੈਂਕਾਂ ਦੇ ਤੋਪਾਂ ਨਾਲ ਟੈਟੇਰੀ ਕੀਤਾ ਗਿਆ ਹੋਵੇ, ਇਸ ਤੋਂ ਵੱਡਾ ਜ਼ੁਲਮ ਕੋਈ ਹੋਰ ਹੋ ਨਹੀਂ ਸਕਦਾ। ਇਸ ਕਰਕੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਔਰ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ
ਭਿੰਡਰਾਂ ਵਾਲਿਆਂ ਦੀ ਲਸਾਨੀ ਸ਼ਹਾਦਤ ਦੇ ਨਾਲ ਅਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤਾਂ ਦੇ ਨਾਲ ਜਿਹੜਾ ਕੌਮੀ ਨਿਸ਼ਾਨਾ ਆਜ਼ਾਦ ਸਿੱਖ ਰਾਜ ਖਾਲਿਸਤਾਨ ਦਾ ਸਿਰਜਿਆ ਗਿਆ, ਉਸ ਨਿਸ਼ਾਨੇ ਦੀ ਵਾਸਤੇ ਆਪਾਂ ਅਹਿਦ ਦਾ ਪ੍ਰਗਟਾਵਾ ਕਰਨ ਵਾਸਤੇ, ਉਹਦੇ ਵਾਸਤੇ ਵਚਨਬੱਧਤਾ ਪ੍ਰਗਟ ਕਰਨ ਵਾਸਤੇ, ਔਰ ਜੋ ਕੌਮ ਦੇ ਆਪਣੇ ਸ਼ਹੀਦ ਹੋਏ ਹਨ ਜੂਨ 1984 ਦੇ ਵਿੱਚ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਆਪਾਂ ਇਹ ਜੂਨ 1984 ਦੇ ਜਿਹੜੇ ਸਮੂਹ ਸ਼ਹੀਦ ਆ ਉਹਨਾਂ ਦੀ ਯਾਦ ਦੇ ਵਿੱਚ ਆਪਾਂ 3 ਜੂਨ ਨੂੰ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ। ਔਰ ਹਰ ਸਾਲ ਲਗਾਤਾਰ ਤਕਰੀਬਨ 34 ਸਾਲ ਤੋਂ ਲਗਾਤਾਰ ਇਸ ਤਰ੍ਹਾਂ ਹੁੰਦਾ ਆ ਰਿਹਾ। ਸੋ ਇਸ ਕਰਕੇ ਹਰੇਕ ਸਿੱਖ ਦਾ ਫਰਜ਼ ਬਣਦਾ ਕਿ ਉਹ 3 ਤਰੀਕ ਨੂੰ ਜੋ ਮੂਹਰੇ ਐਤਵਾਰ ਆ ਰਿਹਾ ਹੈ ਤੇ 11 ਵਜੇ ਹਾਈਡ ਪਾਰਕ ਲੰਡਨ ਵਿੱਚ ਪਹੁੰਚੇ। ਉੱਥੇ 11 ਵਜੇ ਗੈਦਰਿੰਗ ਸਟਾਰਟ ਹੋਵੇਗੀ ਤੇ 1 ਵਜੇ ਤੱਕ ਉੱਥੇ ਰੈਲੀ ਹੋਵੇਗੀ ਤੇ 1 ਵਜੇ ਉੱਥੋਂ 5 ਸਿੰਘਾਂ ਦੀ ਅਗਵਾਈ ਦੇ ਵਿੱਚ ਰੋਸ ਮਾਰਚ ਆ ਉਹ ਚੱਲੇ ਪਾਵੇਗਾ ਤੇ ਉਸ ਤੋਂ ਬਾਅਦ 2 ਵਜੇ ਦੇ ਕਰੀਬ ਉਹ ਰੋਸ ਮਾਰਚ ਟ੍ਰੈਫਾਲਗਰ ਸਕੁਅਰ ਦੇ ਵਿੱਚ ਪਹੁੰਚੇਗਾ ਤੇ ਉੱਥੇ ਫਿਰ 5 ਵਜੇ ਤੱਕ ਅੰਤਰਰਾਸ਼ਟਰੀ ਪੱਧਰ ਦੀ ਰੈਲੀ ਹੋਣੀ ਆ। ਉਹਦੇ ਵਿੱਚ ਜਿੱਥੇ ਸਿੱਖਾਂ ਦੇ ਆਗੂ ਸੰਬੋਧਨ ਕਰਨਗੇ, ਉੱਥੇ ਜੋ ਹੋਰ ਰਾਜਨੀਤਿਕ ਪਾਰਟੀਆਂ ਹਨ ਉਹਨਾਂ ਦੇ ਬੁਲਾਰੇ ਵੀ ਉੱਥੇ ਸ਼ਾਮਲ ਹੋਣਗੇ, ਹਿਊਮਨ ਰਾਈਟਸ ਦੇ ਬੁਲਾਰੇ ਆ ਉਹ ਵੀ ਉੱਥੇ ਆ ਕੇ ਹਾਜ਼ਰੀ ਲਵਾਉਣਗੇ। ਸੋ ਇਸ ਕਰਕੇ ਹਰੇਕ ਸਿੱਖ ਦਾ ਫਰਜ਼ ਬਣਦਾ ਹੈ ਕਿ ਘੱਟ ਤੋਂ ਘੱਟ ਹਰੇਕ ਸਿੱਖ ਪਰਿਵਾਰ ਦਾ ਇੱਕ ਮੈਂਬਰ ਜ਼ਰੂਰ ਉਸ ਦਿਨ ਇਸ ਰੋਸ ਮੁਜ਼ਾਹਰੇ ਵਿੱਚ ਸ਼ਾਮਲ ਹੋਵੇ, ਕਿਉਂਕਿ ਜਿਹੜੇ ਸ਼ਹੀਦ ਆ ਉਹ ਹਰੇਕ ਕੌਮ ਦਾ ਸਰਮਾਇਆ ਹੁੰਦੇ ਆ, ਬਲਕਿ ਹਰੇਕ ਕੌਮ ਦੀ ਉਹ ਇੱਕ ਤਕਦੀਰ ਹੁੰਦੀ ਆ। ਜਿਹੜਾ ਬੰਦਾ ਆਪਣੀ ਕੌਮ ਦੀ ਤਕਦੀਰ ਨੂੰ ਭੁੱਲ ਜਾਵੇ, ਕੌਮ ਦੇ ਸਰਮਾਏ ਨੂੰ ਭੁੱਲ ਜਾਵੇ, ਉਹ ਕੌਮ ਜਾਂ ਵਿਅਕਤੀ ਬਹੁਤਾ ਚਿਰ ਫੇ ਸਥਿਰ ਨਹੀਂ ਰਹਿੰਦੇ, ਉਹਨਾਂ ਨੂੰ ਸਮੇਂ ਦੀਆਂ ਹਕੂਮਤਾਂ ਗੁਲਾਮ ਬਣਾ ਕੇ ਰੱਖ ਲੈਂਦੀਆਂ ਹਨ। ਇਸ ਕਰਕੇ ਹਰ ਸਿੱਖ ਦਾ ਫਰਜ਼ ਆ ਕਿ ਆਪਾਂ ਕੌਮੀ ਨਿਸ਼ਾਨੇ ਵਾਸਤੇ ਵੀ ਯਤਨ ਕਰਨੇ ਆ, ਜੇਲ੍ਹਾਂ ਵਿੱਚ ਜਿਹੜੇ ਬੰਦ ਆਪਣੇ ਵੀਰ ਆ ਉਹਨਾਂ ਦੀ ਰਿਹਾਈ ਵਾਸਤੇ ਵੀ ਯਤਨ ਕਰਨੇ ਆ, ਔਰ ਜੋ ਸ਼ਹੀਦ ਪਰਿਵਾਰ ਆ ਉਹਨਾਂ ਦੀ ਦੇਖਭਾਲ ਵਾਸਤੇ ਵੀ ਆਪਾਂ ਆਪਣੇ ਤੌਰ 'ਤੇ ਯੋਗਦਾਨ ਜ਼ਰੂਰ ਪਾਉਣਾ। ਠੀਕ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵੀ ਸਵਾਲ ਹੈਗੇ ਪੁੱਛਣ ਵਾਸਤੇ, ਪਰ ਮੈਂ 2 ਮਿੰਟ ਅੰਗਰੇਜ਼ੀ 'ਚ ਮੈਨੂੰ ਦੀਪਕ ਸਿੰਘ ਨੂੰ ਪੁੱਛੂੰਗਾ ਕਿ asking him why is it so important, like Vice was asking, why is it so important to remember June 1984 and what happened there, and why is it so important to attend this rally in your opinion? Okay, it's really important because in 1984 when this attack happened, it's not the only attack that's happened, but it's one of the most recent ones. And from that attack, there hasn't been no justice or truth come out of there. Who was behind it? What's happened? There's from our accounts, from the Sikh account, we know what's happened and whatnot. But within the UN and officially, nobody's taken responsibility. You know, and we know that they've put accusations on the Shaheed Singhs who were there doing the Bayra of Darbar Sahib. But there was the Singhs that fought there. It was on such a sacred time where there was innocent families there, innocent children there, women there, and they came there for Sri Guru Arjan Dev Ji Maharaj's Shahidi, and they were there to remember that, and an attack took place on us as a community, as a band. So for that, where we've had no justice and where we've had no truth, and there is only freedom available, we can only get that ourselves by getting freedom. So from that, this is so important that for 34 years, the Siane have been remembering this event and going to London, Hyde Park, all the way to Trafalgar Square to remember why, and to set a precedent to say we're not going to forget and we're not going to give up, and we are going to continue to remember no matter how much pressure is put on. So it's really, you know, to the Siane, they've done so well for 34 years to set that precedent. And people, I've heard people out there, oh, what do we get out of it? What we do get is a big message to say we're still together and we will continue to remember those shaheeds. So like Uncle said, every family member should send one person, at least bare minimum, if not more. There's coaches going from up and down the country, and it's not just like the Federation of Sikh organisations solely trying to arrange this event, and they put like this is one of the first times that we've been trying to help them behind the scenes and help coordinate, and they've put, you don't realise how much effort that goes in just to remember those shaheeds, you know. So it's important. Thanks Sikh Channel again for letting the viewers see what is going on and what are the national Bantik events like this. So it's important, but Jarasi is a really important time, and it's so important that we all get together and attend here. There's a lot of prachar that will be happening on stage from youngsters, elders, males, females. So it's really important that everyone does attend. Approach your local Gurdwara if they haven't. I've had a message to say a few minutes ago that there's 60 Gurdwara sending coaches down, which is fantastic. But I think there's about 300 Gurdwara in the UK. That there should be more. Yeah, so if you're in your local areas and you're watching this show now,
Ring your Gurdwara, ring your Gurdwara Pradhans, make sure that they've got coaches booked and let the local Sangata know. Send message. Everyone's got phones. Use them. Share the poster. The poster's behind us on the screen. You can get that on the social media, on the FSO social media, Sikh Federation, Sikh Youth UK, all the Bantik Hawks who are sharing this 1984 tribute. There's so many out there. Get their poster, share it out there, and get all the local Sangata from your area to attend the event. It starts at Hyde Park at 11. 11 baje, uncle? Yeah, 11 a.m. at Hyde Park, and then we go on, walk down to Trafalgar Square together as a Pant, showing unity and remembering those shaheeds who sacrificed their lives, not for the 10, 20 people in this room, but for the Pant, you, the viewers out there, for you're the star, for us to have Singh and Kohan, and they sacrificed for the calm, so we could at least take out one day to go and attend. ਠੀਕ ਹੈ ਬਹੁਤ ਬਹੁਤ ਧੰਨਵਾਦ ਸਾਧ ਸਿੰਘ ਤੁਸੀਂ ਦੇਖਿਆ ਜਾਂਦਾ ਹੈ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਂਦਾ ਲਾਈਵ ਸ਼ੋਅ ਆ ਐਟ ਦ ਮੂਮੈਂਟ ਐਂਡ ਟਾਕਿੰਗ ਅਬਾਊਟ 1984 ਚ ਕੀ ਕਤਲੇਆਮ ਹੋਇਆ ਸੀਗਾ ਕੱਲੂਕਾਰਾ ਜਿਹਨੂੰ ਆਖਿਆ ਜਾਂਦਾ ਉਹਦੇ ਨਾਲ ਨਾਲ ਸਾਨੂੰ ਕਿਉਂ ਜ਼ਰੂਰੀ ਹੈਗਾ ਕਿ ਉਹਨੂੰ ਯਾਦ ਰੱਖਣਾ ਕੀ ਹੋਇਆ ਸੀਗਾ ਤੇ ਆਪਣੇ ਬੱਚਿਆਂ ਨੂੰ ਤਾਂ ਆਪ ਜਾਣਕਾਰੀ ਲੈਣੀ ਤੇ ਆਪਣੇ ਬੱਚਿਆਂ ਨੂੰ ਦੇਣੀ ਬਿਕਾਜ਼ ਇਹ ਬਹੁਤ ਵੱਡੀ ਮੈਸੇਜ ਇੱਕ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈਗੀ ਆ ਦੋਨੋਂ ਬੁਲਾਰਿਆਂ ਤੋਂ ਇਸ ਲਈ ਆਏ ਹੈਗੇ ਨੇ ਉਹ ਕਹਿ ਰਹੇ ਆ ਕਿ ਇੱਕ ਏਕਤਾ ਦਾ ਸਬੂਤ ਪੇਸ਼ ਹੁੰਦਾ ਹੈਗਾ ਵਾ ਜਦੋਂ ਵੀ ਕੋਈ ਵੀ ਉੱਥੇ ਜਾਂਦਾ ਬਿਕਾਜ਼ ਉਹ ਸ਼ਹੀਦਾਂ ਨੂੰ ਯਾਦ ਕਰਨ 'ਚ ਤੇ 1984 'ਚ ਕੀ ਹੋਇਆ ਤੇ ਉਹਦੇ ਨਾਲ ਨਾਲ ਕਹਿਣ ਵਾਸਤੇ ਕਿ ਅਸੀਂ ਕੌਮ ਹਜੇ ਚੇਤੇ ਕਰਦੀ ਆ ਤੇ ਇਕੱਠੀ ਆ ਅਸੀਂ ਏਕਤਾ ਦਾ ਬਹੁਤ ਵੱਡੀ ਜ਼ਰੂਰੀ ਗੱਲ ਹੈਗੀ ਆ ਅੰਕਲ ਜੀ ਅਸੀਂ ਪੈਨਲ ਜਾਣ ਤੋਂ ਪਹਿਲਾਂ ਦੋ ਕੁ ਤਿੰਨ ਸਵਾਲ ਆਉਂਦੇ ਹੁੰਦੇ ਆ ਕਾਫੀ ਹੱਦ ਤੱਕ ਕਿ 1984 'ਚ ਦੇਖੋ ਉੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਸੀਗੇ ਤੇ ਉਹਨਾਂ ਦੇ ਹਥਿਆਰਬੰਦ ਸੀਗੇ ਤੇ ਤਾਂ ਸਰਕਾਰ ਗਈ ਸੀ ਉਹਨਾਂ ਨੂੰ ਕੱਢਣ ਵਾਸਤੇ ਇਹ ਕਾਫੀ ਹੱਦ ਤੱਕ ਇਹ ਸਵਾਲ ਮੋਰੇ ਆਉਂਦਾ ਹੁੰਦਾ ਕਿ ਤਾਂ ਅਸੀਂ ਇਹਨਾਂ ਨੂੰ ਕਿੱਦਾਂ ਸਪੋਰਟ ਕਰ ਸਕਦੇ ਹਾਂ ਤੁਸੀਂ ਸੰਗਤਾਂ ਨੂੰ ਦੱਸੋ ਕਿ ਸੰਤ ਜੀ ਉੱਥੇ ਕੀ ਕਰਨ ਗਏ ਸੀ ਤੇ ਕੀ ਕਾਰਨ ਸੀਗੇ ਵੇਖੋ ਉਹ ਗੁਰਦੁਆਰਾ ਸਾਹਿਬ ਆਪਣਾ ਸਰਵਉੱਚ ਸਥਾਨ ਆ ਉੱਥੇ ਕੋਈ ਵੀ ਸਿੱਖ ਜਾ ਸਕਦਾ ਔਰ ਉੱਥੋਂ ਧਰਮ ਯੁੱਧ ਮੋਰਚਾ ਆਰੰਭ ਹੋਇਆ ਸੀਗਾ ਸੰਤ ਉਸ ਧਰਮ ਯੁੱਧ ਮੋਰਚੇ ਦੀ ਉੱਥੋਂ ਕਮਾਂਡ ਕਰ ਰਹੇ ਸੀਗੇ ਦੂਸਰੀ ਗੱਲ ਅਟੈਕ ਦੀ ਆ ਸੰਤ ਤਾਂ ਕੇਵਲ ਦਰਬਾਰ ਸਾਹਿਬ ਸੀਗੇ ਨਾ ਬਾਕੀ 37 ਗੁਰਦੁਆਰਿਆਂ ਵਿੱਚ ਕੌਣ ਸੀ 37 ਗੁਰਦੁਆਰਿਆਂ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ ਉੱਥੇ ਨੁਕਸਾਨ ਕੀਤਾ ਗਿਆ ਉੱਥੇ ਵੀ ਸੰਗਤ ਸ਼ਹੀਦ ਹੋਏ ਤੇ ਇਸੇ ਤਰ੍ਹਾਂ ਤਰਨਤਾਰਨ ਸਾਹਿਬ ਹੋਏ ਤੇ 37 ਗੁਰਦੁਆਰਿਆਂ ਦੇ ਵਿੱਚ ਉਸੇ ਦਿਨ ਪੁਲਿਸ ਆਪਣੀ ਜਿਹੜੀ ਇੰਡੀਅਨ ਆਰਮੀ ਆ ਉਹ ਦਾਖਲ ਹੋਈ ਔਰ ਉੱਥੋਂ ਗ੍ਰਿਫਤਾਰੀਆਂ ਕੀਤੀਆਂ ਔਰ ਕਈ ਥਾਵਾਂ ਤੇ ਸਿੰਘਾਂ ਨੂੰ ਸ਼ਹੀਦ ਕੀਤਾ ਉੱਥੇ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੈ ਨਾ ਸੀਗੇ ਦੂਸਰੀ ਗੱਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਰਾਜੀਵ ਗਾਂਧੀ ਨੂੰ ਤਕਰੀਬਨ ਮਾਰਚ ਦੀ ਗੱਲ ਆ 1984 ਦੀ ਉਹ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਦਾ ਉਹਨੂੰ ਪੁੱਛਿਆ ਜਾਂਦਾ ਕਿ ਤੇਰੇ ਸੰਤ ਭਿੰਡਰਾਂ ਵਾਲਿਆਂ ਬਾਰੇ ਕੀ ਵਿਚਾਰਿਆ ਉਹਦਾ ਜਵਾਬ ਸੀ ਕਿ ਭਿੰਡਰਾਂ ਵਾਲਾ ਇੱਕ ਧਾਰਮਿਕ ਲੀਡਰ ਆ ਉਹਨੇ ਕੋਈ ਹਿੰਸਕ ਕਾਰਵਾਈ ਨਹੀਂ ਕੀਤੀ ਔਰ ਇਸ ਗੱਲ ਦਾ ਪ੍ਰੂਫ ਜਿਹੜਾ ਆ ਉਹ ਪਿਛਲੇ ਸਾਲ ਬਾਹਰ ਆਇਆ ਕਿ RTI ਐਕਟ ਇੰਡੀਆ ਦੇ ਵਿੱਚ ਬਣਿਆ ਮਨਮੋਹਨ ਸਿੰਘ ਨੇ ਬਣਾਇਆ ਸੀ ਪ੍ਰਧਾਨ ਮੰਤਰੀ ਨੇ ਉਹਦੇ ਮੁਤਾਬਕ ਤੁਸੀਂ ਇੱਕ ਸਿਰਫ 10 ਜਾਂ 20 ਰੁਪਏ ਲੱਗਦੇ ਆ ਉਹ ਫਾਰਮ ਭਰ ਕੇ ਦੇ ਦਿਓ ਤੇ ਕਿਸੇ ਬੰਦੇ ਦੀ ਜਿਹਦੀ ਮਰਜ਼ੀ ਤੁਸੀਂ ਨਾ ਚਾਹੋ ਉਹਦੀ ਸਾਰੀ ਆਪਣੀ ਜਾਣਕਾਰੀ ਉਹਦੇ ਰਾਹੀਂ ਸਾਨੂੰ ਮਿਲ ਸਕਦੀ ਹੈ ਕਿਸੇ ਬੰਦੇ ਦੀ ਉਹ ਇੱਕ ਹਿੰਦੂ ਵਿਅਕਤੀ ਨੇ ਉਹ RTA ਪਾਈ ਸੀਗੀ ਸੰਤ ਭਿੰਡਰਾਂ ਵਾਲਿਆਂ ਵਾਸਤੇ ਤੇ ਉਹਦੇ ਵਿੱਚ ਜੋ ਜਵਾਬ ਆਇਆ ਨਾ ਉਹਦੇ ਮੁਤਾਬਕ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਕਿਸੇ ਵੀ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਕਿਸੇ ਵੀ ਥਾਣੇ ਵਿੱਚ ਕੋਈ FIR ਦਰਜ ਨਹੀਂ ਸੀਗੀ ਕਿਸੇ ਵੀ ਅਦਾਲਤ ਵੱਲੋਂ ਉਹਨਾਂ ਨੂੰ ਭਗੌੜਾ ਕਰਾਰ ਨਹੀਂ ਦਿੱਤਾ ਹੋਇਆ ਸੀ ਕਿਸੇ ਅਦਾਲਤ ਵੱਲੋਂ ਉਹਨਾਂ ਨੂੰ ਇਸ਼ਤਿਹਾਰੀ ਮੁਜਰਮ ਕਰਾਰ ਨਹੀਂ ਦਿੱਤਾ ਗਿਆ ਸੀ ਤੇ ਜਦ ਉਹਨਾਂ 'ਤੇ ਕੋਈ ਕੇਸ ਹੀ ਕੋਈ ਨਹੀਂ ਸੀਗਾ ਜਦ ਉਹਨਾਂ ਤੋਂ ਕਿਸੇ ਅਦਾਲਤ ਨੇ ਭਗੌੜਾ ਕਰਾਰ ਹੀ ਨਹੀਂ ਦਿੱਤਾ ਸੀ ਤੇ ਉਹਨੂੰ ਫੜਨ ਵਾਸਤੇ ਜਾਂ ਉਹਨੂੰ ਮਾਰਨ ਵਾਸਤੇ ਉੱਥੇ ਫੌਜ ਕਿਉਂ ਭੇਜੀ ਇਹਦਾ ਕਾਰਨ ਇੱਕੋ ਹੀ ਆ ਕਿਉਂਕਿ ਉਹ ਸਿੱਖਾਂ ਨੂੰ ਇੰਦਰਾ ਗਾਂਧੀ ਸਬਕ ਸਿਖਾਉਣਾ ਚਾਹੁੰਦੀ ਸੀ ਇੱਕ ਨਸਲਕੁਸ਼ੀ ਕਰਨ ਦਾ ਉਹਦਾ ਇਰਾਦਾ ਸੀ ਤੀਸਰੀ ਗੱਲ ਇਹ ਆ ਕਿ ਜਿਹੜਾ ਅਟੈਕ ਆ ਉਹ ਹੁੰਦਾ ਜੂਨ 1984 ਦੇ ਵਿੱਚ ਜਦ ਕਿ ਉੱਥੇ ਅਟੈਕ ਕਰਨ ਦੀ ਜਿਹੜੀ ਵਿਉਂਤਬੰਦੀ ਆ ਉਹ 18 ਮਹੀਨੇ ਪਹਿਲਾਂ ਹੋ ਚੁੱਕੀ ਸੀ ਔਰ ਇਹਦੇ ਵਾਸਤੇ ਇੱਕ ਹੋਇਆ ਆਪਣੇ ਇਹ ਫੌਜ ਦਾ ਇੱਕ ਸੇਵਾ ਮੁਕਤ ਸੀਗਾ ਬੰਦਾ ਮੈਨੂੰ ਨਾਮ ਉਹਦਾ ਵਿਸਰ ਗਿਆ ਉਹਨੇ ਬਕਾਇਦਾ ਸ਼ਾਇਦ ਮੈਨੂੰ ਯਾਦ ਨਹੀਂ ਆ ਰਿਹਾ ਉਹਨੇ ਬਕਾਇਦਾ ਬੁੱਕ ਲਿਖੀ ਆ ਉਹਦੇ ਵਿੱਚ ਲਿਖਿਆ ਵੀ 18 ਮਹੀਨੇ ਪਹਿਲਾਂ ਨਾ ਇੰਦਰਾ ਗਾਂਧੀ ਦੇ ਦਿਮਾਗ ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਕਰਨ ਦਾ ਫਤੂਰ ਘੁੰਮ ਰਿਹਾ ਸੀ ਔਰ ਉਹਨੂੰ ਅੰਜਾਮ ਦੇਣ ਵਾਸਤੇ ਦੇਹਰਾਦੂਨ ਦੀਆਂ ਪਹਾੜੀਆਂ ਦੇ ਵਿੱਚ ਫੌਜ ਨੂੰ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਉਹ ਟ੍ਰੇਨਿੰਗ ਦਿੱਤੀ ਗਈ ਤੇ ਕਿੱਦਾਂ ਤੁਸੀਂ ਅਟੈਕ ਕਰਨਾ ਇਹ ਬਿਲਕੁਲ ਪ੍ਰੀ ਪਲਾਨ ਅਟੈਕ ਸੀਗਾ ਉਹਦਾ ਦੂਸਰੀ ਗੱਲ ਜਾਣ ਬੁੱਝ ਕੇ ਉਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਸੀ ਉਹਨੂੰ ਚੁਣਿਆ ਗਿਆ ਤਾਂ ਕਿ ਅਸੀਂ ਵੱਧ ਤੋਂ ਵੱਧ ਸਿੱਖਾਂ ਨੂੰ ਉੱਥੇ ਸ਼ਹੀਦ ਕਰ ਸਕੀਏ ਜੇ ਲੜਨ ਵਾਲਿਆਂ ਦੀ ਗਿਣਤੀ ਕਰੀਏ ਨਾ ਉਹਦਾ 200 ਤੋਂ ਵੀ ਘੱਟ ਸੀ ਜਿਹੜੇ ਉੱਤੇ ਜੂਝ ਕੇ ਸ਼ਹੀਦ ਹੋਇਆ ਉਹਨਾਂ ਦੀ ਗਿਣਤੀ 200 ਵੀ ਨਹੀਂ ਸੀਗੀ ਜਿਹੜੇ ਸ਼ਹੀਦ ਹੋਏ ਆ ਬਾਕੀ ਜਿੰਨੇ ਵੀ ਸ਼ਹੀਦ ਕੀਤੇ ਗਏ ਉਹ ਨਿਰਦੋਸ਼ ਸ਼ਰਧਾਲੂ ਜਾਂ ਉੱਥੇ ਮੁਲਾਜ਼ਮ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਉਹ ਜਾਣ ਬੁੱਝ ਕੇ ਸ਼ਹੀਦ ਕੀਤਾ ਗਿਆ
ਔਰ ਇੰਨਾ ਜ਼ਬਰਦਸਤ ਮੁਕਾਬਲਾ ਇਹਨਾਂ ਸਿੰਘਾਂ ਨੇ ਕੀਤਾ ਸੰਤਾਂ ਦੀ ਕਮਾਂਡ ਦੇ ਹੱਥ ਤੇ ਜਨਰਲ ਸ਼ਬੀਕ ਸਿੰਘ ਦੀ ਜਿਹੜੀ ਬਿਉਂਤਬੰਦੀ ਸੀ ਉਹਦੇ ਮੁਤਾਬਕ ਇਹੋ ਜਿਹਾ ਮੁਕਾਬਲਾ ਕੀਤਾ ਕਿ ਜਿਹੜਾ ਜਨਰਲ ਕੇ ਸੁੰਦਰ ਜੀ ਸੀਗਾ ਨਾ, ਉਹਨੇ ਪੱਛਮੀ ਕਮਾਨ ਦਾ ਮੁਖੀ ਸੀਗਾ, ਉਹਨੇ ਚੰਡੀਗੜ੍ਹ ਦੇ ਵਿੱਚ 10 ਜੂਨ ਨੂੰ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੂੰ ਜਦ ਪੱਤਰਕਾਰਾਂ ਨੇ ਸਵਾਲ ਪੁੱਛਿਆ ਨਾ ਇਹਦੇ ਬਾਰੇ, ਅਟੈਕ ਬਾਰੇ, ਤਾਂ ਉਹਦੇ ਮੂੰਹ अचानक ही गल निकल गई कि इतना नुकसान तो हमारा 3 जंगों में भी नहीं हुआ। तो कहता मैं मेरा इन जिन्ना नुकसान साडा दरबार साहब दे विच होया ना, उन्ना नुकसान साडा 3 जंगां विच नहीं होया। 3 जंगां किहड़ियां सीगीआं? एक जंग चीन नाल होई सी ते एक जंग होई सी पाकिस्तान 65 दे विच, एक पाकिस्तान 71 विच होई सी 1971। 3 जंगां पाकिस्तान नाल, 2 पंग पाकिस्तान, एक चीन दे नाल, 3 जंगां इंडिया ने लड़ियां सीगीआं। जिन्ना किहदा नुकसान उन्हां विच होया ना, ਉਸ ਤੋਂ ਕਿਤੇ ਵੱਧ ਨੁਕਸਾਨ ਇੱਥੇ ਸਾਡਾ ਹੋਇਆ। ਪਰ ਉਹ ਗੱਲ ਪ੍ਰੈਸ ਵਿੱਚ ਬਾਹਰ ਨਹੀਂ ਆਉਣ ਦਿੱਤੀ ਗਈ, ਸਿਰਫ ਇੱਕ ਪ੍ਰੈਸ ਨੇ ਉਹਨੂੰ ਛਾਪਿਆ ਸੀ ਉਦੋਂ। ਤੇ ਇਸ ਕਰਕੇ ਉਹਨੂੰ ਆਪਣਾ ਜਿੱਦਾਂ ਬਦਲਾ ਲੈਣ ਵਾਸਤੇ ਨਾ ਜਾਨ ਬੁੱਝ ਕੇ ਜਿਹੜੇ ਨਿਰਦੋਸ਼ ਵਿਅਕਤੀ ਆ ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਠੀਕ, ਓਕੇ। ਤੁਹਾਡੇ ਮੁਤਾਬਕ ਓਬਵੀਅਸਲੀ ਇੱਥੇ ਇੰਡੀਆ ਸਰਕਾਰ ਹੈ ਨਹੀਂ, ਨਾ ਕੋਈ ਇੱਥੇ ਵਿਅਕਤੀ ਹੈਗਾ, ਨਾ ਕੋਈ ਸਟੇਟਮੈਂਟ ਹੈਗਾ। ਅਸੀਂ ਆਪਣੇ ਓਬਵੀਅਸਲੀ ਤੁਸੀਂ ਆਪਣੇ ਖਿਆਲ ਦੇ ਸਕਦੇ, ਅਸੀਂ ਕਾਊਂਟ ਨਹੀਂ ਕਰ ਸਕਦੇ। ਬੇਸ਼ੱਕ ਇੰਡੀਆ ਦਾ ਹਾਈ ਕਮਿਸ਼ਨ ਮੇਰੇ ਮੂਹਰੇ ਬਹਿ ਜਾਓ, ਮੈਂ ਦੱਸ ਦੂੰ ਤੁਸੀਂ ਕਿਹੜੇ ਜ਼ੁਲਮ ਕੀਤੇ। ਇੱਦਾਂ ਦੀ ਗੱਲ ਨਹੀਂ ਹੈਗੀ। ਬੇਸ਼ੱਕ ਮੇਰੇ ਸਾਹਮਣੇ ਬਾਹਰ ਦੇ ਆਪਾਂ ਨੂੰ ਨਾ ਕਿਸੇ ਦਾ ਡਰ ਅਜੇ ਤੱਕ ਮੰਨਿਆ ਆ, 40 ਸਾਲਾਂ 'ਚ ਨਾ ਮੰਨਣਾ। ਇਹ ਓਬਵੀਅਸਲੀ ਅਸੀਂ ਗਾਂਧਾਂ ਦੇ ਦੇਖ ਸਕਦੇ ਕਿ ਜੇ ਕੋਈ ਬੈਠਣ ਨੂੰ ਤਿਆਰ ਹੈਗੇ ਤੇ ਵਾਈ ਨਾਟ, ਕਿ ਸਾਰਿਆਂ ਨੂੰ ਹੱਕ ਦਿੰਦਾ ਜਾਂਦਾ ਇਹ ਆਪਣੇ ਦੇਖਣ ਵਾਸਤੇ ਤੇ ਸਾਹਮਣੇ ਸੰਗਤ ਮੋਰੇ ਸਾਹਮਣੇ। Do you translate any of that? What Uncle's saying was the attack that took place on Sri Harmandir Sahib in 1984. If the Khyal that they were saying that they came for Sant Janay Singh, so then why was 37 other Gurdwara Sahibs attacked on the same time? And why, when also Uncle was saying about a reporter was releasing a statement on the 10th of June when he said that in 3 jungs that India had against China and 2 with Pakistan, it was not as much nuksan as was on June 1984. Okay, so obviously, just a couple of things that when you translate. The question I asked was, why did they go get Sant Janel Singh Ji? So if the Sarkar going to get Sant Janel Singh Ji, Uncle Ji is given the jawab back. What they're saying is, if they went to get Sant Janel Singh Ji from Sri Harmandir Sahib, what was the reason for them attacking 37 of the Gurdwara? 37 were historic. I think it's 140 in Gurdwara in total that were attacked on the day, but 37 were historic Gurdwara. And also they're saying that there's no FIR done, so there's no warrant for their arrest. And literally a few weeks before then, Sant Janel Singh Ji had attended Giftari on their own accord to the police station. So if there was a grave threat from Sanji, they would have arrested him at that point there. So these are things that are coming out and they're talking about them. But we want to hear your khayal to see you apna call. So let us know what you think and let us know what side you're on. ਇਹਦਾ ਗੱਲ ਇਹ ਵੀ ਗੱਲ ਹੈ, ਜੇ ਸੰਤਾਂ ਨੂੰ ਨਹੀਂ ਫੜਨਾ ਹੁੰਦਾ ਨਾ ਤੇ ਉਹ ਪਹਿਲਾਂ ਉਹਨੂੰ ਘੇਰਾ ਪਾ ਸਕਦੇ ਸੀ, ਦਰਬਾਰ ਸਾਹਿਬ ਨੂੰ ਘੇਰਾ ਪਾ ਕੇ ਉਹ ਉੱਥੇ ਜਿਹੜੀ ਬਿਜਲੀ ਦੀ ਸਪਲਾਈ ਉਹਨੂੰ ਕੱਟ ਸਕਦੇ ਸੀਗੇ, ਪਾਣੀ ਦੀ ਸਪਲਾਈ ਕੱਟ ਸਕਦੇ ਸੀ, ਰਾਸ਼ਨ ਦੀ ਸਪਲਾਈ ਕੱਟ ਸਕਦੇ ਸੀ। ਪਰ ਇਹਨੇ ਅਜਿਹਾ ਕੁਝ ਵੀ ਨਹੀਂ ਕੀਤਾ, ਸਿੱਧਾ ਜਾ ਕੇ ਅਟੈਕ ਕਰ ਦਿੱਤਾ। 1 ਜੂਨ ਨੂੰ ਪਹਿਲਾਂ ਕੀਤਾ ਅਟੈਕ CRP ਨੇ, ਉਹ ਸਿਰਫ ਕੀਤਾ ਵੀ ਮੂਰਤੀਆਂ ਦੀ ਨਿਸ਼ਾਨਦੇਹੀ ਕਰਨ ਵਾਸਤੇ ਤੇ ਕਿੱਥੇ ਕਿੱਥੇ ਮੂਰਤੀ ਤੇ ਕਿੰਨਾ ਕੋਲ ਅਸਲਾ ਹੈ ਉਹ ਪਰਖਣ ਵਾਸਤੇ ਅਟੈਕ ਕੀਤਾ। ਤੇ 3 ਜੂਨ ਤੋਂ ਬਾਅਦ ਫਿਰ ਹੀ ਸਿੱਧਾ ਟੈਂਕਾਂ ਦੇ ਨਾਲ ਤੋਪਾਂ ਦੇ ਨਾਲ ਸਿੱਧਾ ਅਟੈਕ ਕਰ ਦਿੱਤਾ। Do you want to translate that in English quickly? Yeah, just very quickly. Uncle is saying in English, for those in English, what's saying if they wanted to get Sant Janel Singh without causing much damage, then they could have got Sanji from this one particular building by cutting the gas supply, the water supply, the electric supply, and obviously within a few days they would have to come out because they would have run out of obviously rations, and that could have been one way if they really wanted to. But according to Uncle Ji, that's not their reason. Although there are reasons, Siga, there's other reasons to it. But what I want to do is, before we continue, because I've also got the panel, as you can see behind me, they're ready to talk, also give their thoughts. But I also, like I said, the Sangat, if I did a show, Dawa, you give us your khayal. Do you agree? Do you not agree? Do you think we should remember? We should remember? You let us know. At the same time, I've got a caller ready right now, and I think it's Paramjeet Singh Ji from Sikh Federation UK on the phone. So what we'll do is we'll take that call first, and then we'll continue with the show. Hanji. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਕਲ ਥੈਂਕਸ ਫॉर ਕਮਿੰਗ ਔਨ ਦ ਸ਼ੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੋਅ ਤੇ ਆਉਣ ਵਾਸਤੇ। ਅੰਕਲ ਤੁਸੀਂ ਬੜੀ ਤੁਸੀਂ ਸੁਣ ਰਹੇ ਹੈਗੇ ਆ ਕਿ ਭਾਈ ਰਵਿੰਦਰ ਸਿੰਘ ਹੋਣੀ, ਭਾਈ ਦੀਪਾ ਸਿੰਘ ਹੋਣੀ ਦੱਸ ਰਹੇ ਹੈਗੇ ਉਹਨਾਂ ਦੇ ਖਿਆਲ ਕਿ 1984 ਨੂੰ ਕਿਉਂ ਨਹੀਂ ਅਸੀਂ ਭੁੱਲਣਾ ਚਾਹੀਦਾ ਤੇ ਕਿਉਂ ਜ਼ਰੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਸੰਗਤਾਂ ਨੂੰ ਕਿ ਉਹ ਹਮਾ ਕੇ ਜ਼ਰੂਰ ਉੱਥੇ ਪਹੁੰਚਣ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਦੇਖੋ ਭਾਈ ਸਾਹਿਬ, ਗੱਲ ਇਸ ਤਰ੍ਹਾਂ ਆ ਵੀ ਮੈਂ ਸਮਝਦਾ ਕਿ
ਸਿੱਖਾਂ ਨੂੰ ਤਕਰੀਬਨ ਇਹਦੇ ਬਾਰੇ ਹੁਣ ਕੋਈ ਭੁਲੇਖਾ ਨਹੀਂ। ਤਕਰੀਬਨ ਹਰ ਸਿੱਖ ਨੂੰ ਘਰ ਘਰ ਦੇ ਵਿੱਚ ਇਸ ਸੰਬੰਧ ਦੇ ਵਿੱਚ ਪਤਾ ਆ। ਲੇਕਿਨ ਉਹ ਲੋਕ ਹੀ ਆ ਜਿਹਦੇ ਲੋਕਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਕੋਈ ਟੁੱਚਰ ਦੋਣੀ ਹੁੰਦੀ ਹੈ ਨਾ, ਉਹਨਾਂ ਨੇ ਇਹੋ ਜਿਹੇ ਬਹਾਨੇ ਹਮੇਸ਼ਾ ਕਰਦੇ ਰਹਿਣਾ। ਲੇਕਿਨ ਸਿੱਖ ਅੱਜ ਕੋਈ ਪਰਿਵਾਰ ਜਾਂ ਸਿੱਖ ਇਸ ਗੱਲ ਤੋਂ ਵਿਸਲਾ ਨਹੀਂ ਕਿ ਸਾਡੇ ਨਾਲ 34 ਸਾਲ ਪਹਿਲਾਂ ਕੀ ਕੁਛ ਵਾਪਰਿਆ ਸੀਗਾ। ਸਭ ਤੋਂ ਵੱਡੀ ਮੈਂ ਸਮਝਦਾ ਕਿ ਜਿਹੜੀ ਆਪਣੀ ਅਚੀਵਮੈਂਟ ਆ ਕਿ ਏਜੰਸੀਆਂ ਤੇ ਸਾਡਾ ਜਿਹੜਾ ਦੁਸ਼ਮਣ ਆ ਉਹਦੀ ਪੂਰੀ ਕੋਸ਼ਿਸ਼ ਆ ਕਿ ਮੈਂ ਸਿੱਖਾਂ ਨੂੰ ਹਰ ਢੰਗ ਨਾਲ ਡਿਵਾਈਡ ਕਰਨਾ। ਲੇਕਿਨ ਤੁਸੀਂ ਮੈਂ ਸਮਝਦਾ ਕਿ ਇਹ ਸਤਿਗੁਰੂ ਦੀ ਕਿਰਪਾ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਆ ਕਿ ਉਹਨਾਂ ਦੇ ਪੂਰੇ ਯਤਨਾਂ ਦੇ ਬਾਵਜੂਦ ਵੀ ਸਮੁੱਚੀ ਸਿੱਖ ਕੌਮ ਜਿਹੜੀ ਆ ਉਹਨੇ ਸਾਬਤ ਕਰਤਾ। ਅੱਜ ਅਕਾਲ ਚੈਨਲ ਤੇ ਵੀ ਗੱਲ ਹੋ ਰਹੀ ਆ, ਬਾਕੀ ਚੈਨਲ ਤੇ ਸਿੱਖ ਚੈਨਲ ਤੇ ਵੀ ਗੱਲ ਹੋ ਰਹੀ ਆ। ਉਹਨਾਂ ਦਾ ਜ਼ੋਰ ਲੱਗਾ ਸਿੱਖਾਂ ਨੂੰ ਡਿਵਾਈਡ ਕਰਨ ਦਾ। ਤੁਸੀਂ ਸਾਬਤ ਕਰਤਾ ਕਿ ਸਿੱਖ ਇਕੱਠੇ ਆ। ਜਿੱਥੇ ਸਿੱਖਾਂ ਦੀ ਆਜ਼ਾਦੀ ਦਾ ਗੱਲ ਆ, ਸਿੱਖਾਂ ਦੇ ਜ਼ੁਲਮ ਦੀ ਗੱਲ ਆ, ਸਿੱਖਾਂ ਦੇ ਹੱਕਾਂ ਦੀ ਗੱਲ ਆ, ਸਾਡੇ ਵਿੱਚ ਭਾਵੇਂ 100 ਮਤਭੇਦ ਹੋਣ, ਸਾਡੇ ਵਿੱਚ ਵਿਚਾਰਾਂ ਦੇ ਕਿੰਨੇ ਵਖਰੇਵੇਂ ਹੋਣ, ਪਰ ਜਿੱਥੇ ਕੌਮ ਦੀ ਗੱਲ ਹੁੰਦੀ ਆ ਅਸੀਂ ਸਾਰੇ ਇਕੱਠੇ ਆ। ਇਹ ਗੱਲ ਜਿਹੜੀ ਇਸ ਗੱਲ ਦਾ ਸਬੂਤ ਆ ਨਾ, ਇਹਦੇ ਨਾਲ ਉਹਨਾਂ ਦੇ ਕੰਧੀ ਚਪੇਟ ਤੁਸੀਂ ਮਾਰ ਦਿੱਤੀ ਆ। ਔਰ ਮੈਂ ਇਹ ਕਹਿੰਦੀ ਸ਼ਾਬਾਸ਼ ਦਿੰਦਾ ਤੁਹਾਨੂੰ, ਤੁਸੀਂ ਸਾਰੇ ਸਟਾਫ ਨੂੰ, ਸਾਰੀ ਤੁਹਾਡੀ ਮੈਨੇਜਮੈਂਟ ਨੂੰ, ਕਿ ਜਿੱਥੇ ਸਿੱਖਾਂ ਦੀ ਗੱਲ ਆ ਆਪਾਂ ਨੇ ਸਿਰ ਜੋੜ ਕੇ ਆਪਣੇ ਵਖਰੇਵਿਆਂ ਨੂੰ ਪਰੇ ਰੱਖ ਕੇ ਵੀ ਆਪਾਂ ਇਹਨਾਂ ਮਸਲਿਆਂ ਦੇ ਉੱਤੇ ਜੁੜਨਾ। ਔਰ ਮੈਂ ਸਮਝਦਾ ਕਿ ਇਸ ਗੱਲ ਦੇ ਵਿੱਚ ਜੇ ਆਪਾਂ ਜਸਟਿਫਾਈ ਦੀ ਗੱਲ ਕਰੀਏ, ਮੇਰੇ ਤੋਂ ਭਾਵੇਂ 1 ਘੰਟਾ ਲਵਾ ਲਓ, ਮੈਂ 1 ਘੰਟੇ ਦੇ ਵਿੱਚ ਮੇਰੇ ਕੋਲ 100 ਬੰਦਾ ਲਿਜਾ ਕੇ ਬਿਠਾ ਲਓ, ਮੈਂ ਸਾਬਤ ਕਰ ਦੂੰਗਾ ਭਾਈ ਹਰ ਸਿੱਖ ਦਾ ਫਰਜ਼ ਬਣਦਾ ਆਪਣੇ ਅੰਦਰ ਝਾਤੀ ਮਾਰ ਕੇ ਪਿੱਛੋਂ ਹਰ ਇਨਸਾਨ ਦੇ ਅੰਦਰੋਂ ਆਵਾਜ਼ ਆਊਗੀ ਕਿ ਮੇਰਾ ਫਰਜ਼ ਬਣਦਾ। ਔਰ ਜਿਹੜਾ ਬੰਦਾ ਅੱਜ ਆਪਣੇ ਇਸ ਫਰਜ਼ ਨੂੰ ਹੀ ਪਛਾਣਦਾ ਉਹ ਜ਼ਰੂਰ ਦੇਖੇ ਉਹਦੇ ਵਿੱਚ ਕਿਤੇ ਕਮਜ਼ੋਰੀ ਅੱਜ ਕੀ ਆ। ਉਹ ਕਮਜ਼ੋਰੀ ਜਾਂ ਉਹਦਾ ਕੋਈ ਨਿੱਜੀ ਸਵਾਰਥ ਆ ਉਹਦੇ ਤੇ ਇੰਨਾ ਭਾਰੂ ਹੋ ਗਿਆ ਜਿਹੜਾ ਉਹਨੂੰ ਮਜਬੂਰ ਕਰ ਰਿਹਾ ਇਹ ਗੱਲਾਂ ਕਰਨ ਨੂੰ। ਲੇਕਿਨ ਸਿੱਖੀ ਭਾਵਨਾ ਵਾਲਾ ਹਰ ਸਿੱਖ ਜਿਹੜਾ ਹੈ ਉਹ ਅੰਦਰੋਂ ਬਲੂੰਦ ਜਾ ਪਿਆ। ਜੋ ਕੁਝ ਸਾਡੇ ਨਾਲ ਹੋਇਆ, ਜੋ ਕੁਝ ਤੁਸੀਂ ਪਿਛਲੀਆਂ 2 ਵੀਕਾਂ ਤੋਂ ਦੇਖ ਰਹੇ ਆ, ਤੁਹਾਨੂੰ ਇਹੋ ਜਿਹੀਆਂ ਦਿਲ ਕੰਬਾਊ ਘਟਨਾਵਾਂ ਜਿਹੜੀਆਂ ਆ ਆਪਣੇ ਮੇਰਾ ਵੀਰ ਵਾਪਰ ਰਹੀਆਂ ਕਿ ਤੁਸੀਂ ਦੇਖਦੇ ਤੁਹਾਡੀਆਂ ਅੱਖਾਂ ਭਰ ਜਾਂਦੀਆਂ। ਕਿੱਦਾਂ ਪਰਿਵਾਰਾਂ ਨਾਲ ਕਿੱਦਾਂ ਅੱਜ ਤੱਕ ਘਰ ਦੇ ਵਿੱਚ ਅੱਜ ਤੱਕ ਵੀ ਕੋਈ ਜਨੇਤ ਨਹੀਂ ਚੱਲੀ, ਦੀਵਾ ਨਹੀਂ ਜਗ ਰਿਹਾ। ਘਰ ਲੋਕਾਂ ਦੇ ਸਾਥ ਦਿੱਤੇ ਗਏ, ਪਰਿਵਾਰ ਜਿਹਦੇ ਸਾਥ ਦਿੱਤੇ ਗਏ। ਕੀ ਸਾਨੂੰ ਅੱਜ ਵੀ ਭੁਲੇਖਾ ਹੋਵੇ ਕਿ ਉਹ ਕੌਮ ਨੂੰ ਇਹ ਤਾਂ ਗੁੰਮਰਾਹ ਕਰਨ ਵਾਲੇ ਵੀ ਮੇਰੇ ਵੀਰ ਆ ਜਿਹੜੇ ਇਦਾਂ ਦੀਆਂ ਗੱਲਾਂ ਕਰ ਰਹੇ ਆ ਜੀ ਇਹਨਾਂ ਦਾ ਫਾਇਦਾ ਕੋਈ ਨਹੀਂ, ਉੱਥੇ ਆਪਾਂ ਕੀ ਕਰਨਾ ਜਾ ਕੇ, ਇਹ ਨੁਕਸਾਨ ਹੁੰਦਾ। ਉਹਨਾਂ ਲੋਕਾਂ ਦੀ ਗੱਲ ਵਿੱਚ ਮੇਰੇ ਵੀਰ ਨਾ ਆਓ। ਹਰ ਸਿੱਖ ਜਿੱਥੇ ਸੁਣ ਰਿਹਾ ਅੱਜ ਸਾਰੇ ਮੀਡੀਆ ਨੇ ਸਾਡੇ ਨੇ, ਮੈਂ ਸ਼ਾਬਾਸ਼ ਮੈਂ ਇਸ ਗੱਲ ਦੀ ਸਾਰਿਆਂ ਨੂੰ ਵਧਾਈ ਦਿੰਦਾ ਸਿਰ ਜੋੜ ਕੇ। ਤੁਸੀਂ ਸਾਰਿਆਂ ਨੇ ਕੌਮ ਨੂੰ ਇੱਕ ਜਿੱਦਾਂ ਦੱਸ ਦਿੱਤਾ ਕਿ ਸਮੁੱਚੀ ਕੌਮ ਇਕੱਠੀ ਆ। ਸਭ ਤੋਂ ਵੱਡੀ ਇਹ ਗੱਲ ਸੀਗੀ ਜਿਹੜੀ ਤੁਸੀਂ ਕਰਕੇ ਦਿਖਾ ਦਿੱਤੀ ਆ। ਬਾਕੀ ਕੋਚਾਂ ਜਿਹੜੀਆਂ ਹੈਗੀਆਂ ਮੈਂ ਦੱਸਵਾਂ ਤਕਰੀਬਨ ਹੁਣ ਤੱਕ ਦੀਆਂ 100 ਤਕਰੀਬਨ 35 ਦੇ ਗੇੜ, ਤਕਰੀਬਨ ਅਸੀਂ ਕੱਲ੍ਹ ਤੱਕ 150 ਦੇ ਗੇੜ ਕੋਚ ਹੋ ਜਾਣੀ ਆ। ਜਿੱਦਾਂ ਹੁਣੇ ਦੀਪੇ ਨੇ ਗੱਲ ਕੀਤੀ ਸੀ ਵੀ ਗੁਰਦੁਆਰੇ ਜਿਹੜੇ 70 ਗੁਰਦੁਆਰੇ ਉਸ ਤੋਂ ਬਾਅਦ ਵੀ ਜਿਹੜੇ ਹੈਗੇ ਹੁਣ ਅੱਜ ਸ਼ਾਮ ਤੱਕ ਮੇਰੇ ਕੋਲ 9-10 ਹੋਰ ਉਹ ਗੁਰੂ ਘਰ ਜਿਹਨਾਂ ਤੋਂ ਕਿ ਕਦੀ ਪਹਿਲਾਂ ਨਹੀਂ ਸੀ ਕੋਚਾਂ ਹੋਈਆਂ, ਉਹਨਾਂ ਸਾਰਿਆਂ ਤੋਂ ਕੋਚਾਂ ਹੋ ਰਹੀਆਂ। ਇਸ ਕਰਕੇ ਕੋਈ ਇਹ ਭੁਲੇਖਾ ਨਾ ਕਰੇ। ਇੱਕ ਟਾਈਮ ਜੀ ਮੇਰੀ ਬੇਨਤੀ ਆ ਵੀ ਕਈ ਵਾਰ ਸਾਨੂੰ ਭੁਲੇਖਾ ਲੱਗ ਜਾਂਦਾ। ਇੱਥੇ ਸਤਿਗੁਰਾਂ ਨੇ ਤਾਂ ਪਤਾ ਨਹੀਂ ਕਿੰਨੇ ਕੁ ਬੰਦੇ ਪੈਦਾ ਕੀਤੇ ਆ ਤੇ ਕਿੰਨੇ ਉਹ ਕਰ ਸਕਦੇ ਆ। ਕਿਸੇ ਜਥੇਬੰਦੀ ਨੂੰ ਕਿਸੇ ਇਨਸਾਨ ਨੂੰ ਇਹ ਭੁਲੇਖਾ ਨਾ ਲੱਗੇ ਵੀ ਸ਼ਾਇਦ ਇਹ ਨਜ਼ਾਰਾ ਮੇਰੇ ਦੇਖਦਾ ਮੇਰੀ ਮਿਹਨਤ ਆ। ਇਹ ਭਾਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਅਗਵਾਈ ਕਰ ਰਹੇ ਆ ਤੇ ਜੇ ਤੂੰ ਸੇਵਾ ਵੀ ਲੈ ਰਿਹਾ ਨਾ ਉਹ ਗੁਰੂ ਸਾਹਿਬ ਦੀ ਇਹ ਸੇਵਾ ਉਹਦੀ ਬਖਸ਼ਿਸ਼ ਸਮਝ ਕੇ ਕਰੇ ਨਾ ਕਹੇ ਬਈ ਬਈ ਮੇਰੀ ਜਥੇਬੰਦੀ ਵੱਡੀ ਆ, ਮੇਰਾ ਆਧਾਰ ਵੱਡਾ। ਏਦਾਂ ਦੀਆਂ ਜਥੇਬੰਦੀਆਂ ਗੁਰੂ ਸਾਹਿਬ ਦੀ ਤਾਂ ਕੁਛ ਵੀ ਨਹੀਂ। ਉਹਦਾ ਦੇ ਕਿਸੇ ਨੂੰ ਇਹ ਮਾਣ ਨਹੀਂ ਹੋਣਾ ਚਾਹੀਦਾ। ਇਹ ਤਾਂ ਸੇਵਾ ਗੁਰੂ ਸਾਹਿਬ ਲੈ ਰਹੇ ਆਪਾਂ ਤੋਂ। ਠੀਕ ਇਸ ਕਰਕੇ ਜੇ ਕਿਸੇ ਨੂੰ ਭੁਲੇਖਾ ਵੀ ਸ਼ਾਇਦ ਮੇਰੇ ਪਰੇ ਹੋਣ ਨਾਲ ਜਾਂ ਮੇਰੇ ਆਉਣ ਨਾਲ ਸ਼ਾਇਦ ਕੋਈ ਭਾਈ ਨਹੀਂ, ਕਿਸੇ ਨੂੰ ਇਹ ਤਾਂ ਨਹੀਂ, ਹਰ ਕੋਈ ਇਹ ਸਮਝੋ ਕਿ ਸਾਡੇ ਚੰਗੇ ਭਾਗ ਹੈ ਜੇ ਗੁਰੂ ਸਾਹਿਬ ਸਭ ਤੋਂ ਸੇਵਾ ਲਵੇ। ਤੁਸੀਂ ਸਾਰੇ ਸਿੰਘ ਜਿਹੜੀ ਪਹੁੰਚੀ ਮੈਂ ਸ਼ਾਬਾਸ਼ ਦਿੰਦਾ। ਮੈਂ ਖੁਦ ਆਉਣਾ ਸੀ ਪਰ ਮੈਂ ਦੂਰ ਬਹੁਤ ਸੀ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਮੈਂ ਸ਼ਾਬਾਸ਼ ਦੇਣਾ ਸੀ ਕਦੇ ਮੈਂ ਕਿਹਾ ਸਗੋਂ ਤੁਹਾਡੇ ਸ਼ਾਬਾਸ਼ ਆ। ਜੇ ਕਿਸੇ ਨੂੰ ਭਾਈ ਹੋਰ ਕੋਈ ਵੀ ਸਵਾਲ ਸਾਡੇ ਨੂੰ ਤੁਸੀਂ ਸਾਨੂੰ ਕਰਨਾ, ਅਸੀਂ ਪੰਥ ਦੇ ਚਿਹਰੇ ਦੇ ਵਿੱਚ ਹਾਜ਼ਰ ਹਾਂ। ਸਾਨੂੰ ਜਦੋਂ ਮਰਜ਼ੀ ਸੱਦੋ। ਪਰ ਇੱਕੋ ਹੀ ਬੇਨਤੀ ਆ ਵੀ ਸਾਰੇ ਵਖਰੇਵੇਂ ਸਾਰੇ ਮਤਭੇਦ ਜਿਹੜੇ ਕਿਸੇ ਨੂੰ ਯਕੀਨ ਇਹਨਾਂ ਨੂੰ ਛੱਡ ਕੇ ਆਪਾਂ 3 ਤਰੀਕ ਨੂੰ ਸਾਰਿਆਂ ਨੇ ਉੱਥੇ ਸਿਰ ਜੋੜ ਕੇ ਜਾਣਾ।
ਤਾਂ ਕਿ ਆਪਾਂ ਦੁਸ਼ਮਣ ਨੂੰ ਇਹ ਦੱਸ ਦਈਏ ਤੁਸੀਂ ਸਾਡੇ ਭਾਜੀ ਪਾਈ ਸੀ। ਕੌਮ ਅੱਜ ਵੀ ਬਿਲਕੁਲ ਤਿਆਰ ਆ। ਸਾਡੇ ਵਿੱਚ ਕੋਈ ਮਤਭੇਦ ਨਹੀਂ। ਅਸੀਂ ਕੌਮੀ ਸ਼ਹੀਦਾਂ ਦੀ ਯਾਦ ਵਿੱਚ ਸਾਰਿਆਂ ਨੇ ਵੱਧ ਚੜ ਕੇ ਜਾਣਾ ਜੀ। ਕੋਈ ਆਪਨੇ ਹੋਰ ਕੋਈ ਕੁਐਸਚਨ ਮੈਨੂੰ ਕਰਨਾ ਦਾਸ ਹਾਜ਼ਰ ਹੈ ਜੀ। ਨਹੀਂ ਜ਼ਰੂਰ ਕਰੂੰਗਾ, ਪਰ ਧੰਨਵਾਦ ਵੀ ਕਰਨਾ ਚਾਹੀਦਾ ਵੀ ਅੰਕੁਰ ਜੀ ਦੇਖੋ, ਸ਼ਹੀਦਾਂ ਨੂੰ ਯਾਦ ਕਰਨਾ ਬਹੁਤ ਵੱਡਾ ਉਪਰਾਲਾ ਵਾ ਤੇ ਸਾਰੀ ਕੌਮ ਧੰਨਵਾਦ ਕਰਦੀ ਉਹ ਵਿਅਕਤੀਆਂ ਨੂੰ ਜੋ ਉਹ ਇਕਲੇ ਸ਼ਖਸੀਅਤਾਂ ਜਿਹੜੀਆਂ ਸ਼ਹੀਦਾਂ ਨੂੰ ਚੇਤੇ ਕਰਦੀਆਂ ਉਹਨਾਂ ਵਾਸਤੇ ਸਮਾਗਮਾਂ ਰੱਖਦੀਆਂ ਹੈਗੀਆਂ। ਬਿਕਾਜ਼ ਕਿੱਦਾਂ ਭਾਈ ਸਾਹਿਬ ਨੇ ਉਹ ਅੰਕਲ ਨੇ ਆਲਰੇਡੀ ਗੱਲ ਇਹ ਕਹੀ ਸੀਗੀ, ਜੇ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲ ਗਏ ਤੇ ਫਿਰ ਸਾਡਾ ਕੀ ਰਹਿ ਗਿਆ, ਕੁਛ ਨਹੀਂ ਰਹਿੰਦਾ ਹੈਗਾ। ਤੇ ਇਹ ਬਹੁਤ ਵੱਡੇ ਕੰਮ ਕਰ ਰਹੇ ਹੈਗੇ ਆ। ਅੰਕਲ ਜੀ ਤੁਸੀਂ ਮਾੜਾ ਜਿਹਾ ਬਰੀਫ ਦੇ ਵਿੱਚ ਦੱਸਣਾ ਵੀ ਸ਼ੋਅ ਸਾਡਾ ਟਾਈਮ 20-25 ਮਿੰਟ ਰਹਿ ਗਏ। ਮੇਰੇ ਕੋਲ ਕੋਲਰ ਕਾਫੀ ਜੁੜ ਬੈਠੇ ਨੇ ਤੇ ਜੇ ਪੈਨਲ ਵੱਲ ਵੀ ਮੈਂ ਜਾਣਾ ਹੈਗਾ ਮਾੜਾ ਜਿਹਾ। ਪਰ ਅੰਕਲ ਜੀ ਦੱਸੋ ਕਿ ਕਦੋਂ ਹੁਣ 34 ਸਾਲ ਤੁਹਾਨੂੰ ਹੋ ਗਏ ਇਹ ਕੰਮ ਕਰਦਿਆਂ ਨੂੰ, ਆਹ ਰੈਲੀਆਂ ਆਰਗੇਨਾਈਜ਼ ਕਰਦਿਆਂ ਨੂੰ, ਬਹੁਤ ਵੱਡੀ ਸੇਵਾ ਵਾ ਤੁਹਾਡੀ ਤੇ ਤੁਹਾਡੇ ਸਾਰੇ ਵੀਰਾਂ ਦੀ। ਤੇ ਤੁਸੀਂ ਦੱਸੋ ਕਿ ਸੰਗਤਾਂ ਨੂੰ ਕਿ ਹੁਣ ਕਿੱਦਾਂ ਸੰਗਤ ਐਸੇ ਸਾਥ ਦੇ ਰਹੀ ਆ, ਉਹਦਾ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਮੇਰਾ ਵੀਰ, ਸਭ ਤੋਂ ਵੱਡੀ ਬੇਨਤੀ ਇਹ ਆ ਵੀ ਇਹ ਤੋਂ ਵੱਡੀ ਕੋਈ ਅਚੀਵਮੈਂਟ ਨਹੀਂ ਹੈਗੀ। ਭਈ ਦੇਖੋ, ਇੱਕ ਉਹ ਪਾਰਟੀ ਜਿਹੜੀ ਪਾਰਟੀ ਦੀ ਕੱਲ ਨੂੰ ਸਰਕਾਰ ਬਣ ਸਕਦੀ ਆ, ਉਸ ਪਾਰਟੀ ਨੇ ਆਪਣੀ ਮੈਨੀਫੈਸਟੋ ਦੇ ਵਿੱਚ ਪਾਤਾ ਕਿ 1984 ਦੇ ਵਿੱਚ ਜੋ ਕੁਛ ਹੋਇਆ ਉਹਦੀ ਇਨਕੁਆਇਰੀ ਹਰ ਹਾਲਤ ਵਿੱਚ ਹੋਣੀ ਚਾਹੀਦੀ ਆ। ਔਰ ਜੇ ਕੱਲ ਨੂੰ ਲੇਬਰ ਦੀ ਸਰਕਾਰ ਬਣੇ, ਅੱਜ ਭਾਵੇਂ ਇਹ ਮੁੱਕਰ ਹੈ ਤੇ ਇਹਨਾਂ ਦਾ ਸਾਰਾ ਜੋ ਕੁਛ ਕੀਤੀਆਂ ਕਰਤੂਤਾਂ ਨੰਗੀਆਂ ਹੋਣਗੀਆਂ। ਉਹ ਲੋਕ ਜਿਨ੍ਹਾਂ ਦਾ ਇਹਦੇ ਪਿੱਛੇ ਹੱਥ ਆ, ਜਿਵੇਂ ਲਵਿੰਦਰ ਸੋਹਲ ਨੇ ਦੱਸਿਆ, ਇਹ ਬਹੁਤ ਵੱਡੀ ਪਲਾਨ ਨਾਲ ਮੇਰੇ ਵੀਰ ਹੋਇਆ। ਇਹ ਕਿਤੇ ਓਵਰਨਾਈਟ ਨਹੀਂ ਸਾਰਾ ਕੁਛ ਹੋਇਆ। ਇਹ ਇੱਕ ਤਕਰੀਬਨ ਕੌਮ ਨੂੰ ਖਤਮ ਕਰਨ ਦਾ ਜਿਹੜਾ ਮਨਸੂਬਾ ਸੀਗਾ, ਪਰ ਹੋਇਆ ਉਹਦੇ ਉਲਟਿਆ। ਆ ਜਿਹੜੇ ਦੀਪੇ ਵਰਗੇ ਨੌਜਵਾਨ ਆ, ਅੱਜ 84 ਦੀ ਦੇਣ ਆ। ਇਹ ਸੂਰਮੀਰ ਯੋਧੇ ਜਿਹੜੇ ਪੈਦਾ ਹੋਏ ਆ, ਜਿਹੜੇ ਕੌਮ ਲਈ ਹਰ ਥਾਂ ਤੇ ਜਾ ਕੇ ਸਿਰ ਡਾਉਂਦੇ ਆ, ਇਹ 84 ਦੀ ਦੇਣ ਆ। ਅੱਜ ਬੱਚੇ ਜਿਹੜੇ ਸਾਡੇ, ਇਹ ਅਸੀਂ ਤਾਂ ਇਹ ਮਹਿਸੂਸ ਕਰਦੇ ਆ ਕਿ ਇਹ 84 ਨੇ ਸਾਨੂੰ ਸਿੱਖਾਂ ਨੂੰ ਇੱਕ ਮਤਲਬ ਜਗਾਤਾ, ਹਰੂਣਾ ਦੇਤਾ। ਸੋ ਇਸ ਕਰਕੇ ਮੇਰੇ ਵੀਰ ਬਹੁਤ ਵੱਡੀ ਜਾਣੀ ਸਾਡੀ ਅਚੀਵਮੈਂਟ ਆ 34 ਸਾਲਾਂ ਦੇ ਵਿੱਚ। ਅੱਜ ਸਾਰੀਆਂ ਸਰਕਾਰਾਂ ਨੂੰ ਪਤਾ ਵੀ ਜੇ ਕੱਲ ਨੂੰ ਲੇਬਰ ਆਉਂਦੀ ਆ ਤੇ ਇਨਕੁਆਇਰੀ ਵੀ ਹੋਣੀ ਆ ਤੇ ਇਹ ਸੱਚ ਵੀ ਲੋਕਾਂ ਦੇ ਸਾਹਮਣੇ ਹੋਣਾ। ਇਹ ਤੁਹਾਡੇ 34 ਸਾਲਾਂ ਦੇ ਕੀਤੀ ਉਸ ਮਿਹਨਤ ਦਾ ਜਿਹੜਾ ਹੈਗਾ ਕੈਮ ਜੀ ਇਹ ਫਲਿਆ ਸਾਰੇ ਵੀਰਾਂ ਨੇ ਕੀਤਾ। ਅੱਜ ਨੌਜਵਾਨ ਉੱਠ ਪਿਆ ਤੇ ਜਦੋਂ ਕੌਮ ਦਾ ਨੌਜਵਾਨ ਉੱਠ ਪਵੇ ਤੇ ਉਸ ਕੌਮ ਨੂੰ ਕਦੀ ਘਬਰਾਉਣੀ ਨਹੀਂ ਚਾਹੀਦਾ। ਮੈਂ ਤੁਹਾਨੂੰ ਉਦੋਂ ਪ੍ਰੈਸ ਨੂੰ ਬੇਨਤੀ ਕੀਤੀ ਸੀ, ਕੈਮ ਜੀ ਇੱਕ ਯੂਥ ਦਾ ਸ਼ੋਅ ਕਰਦੇ ਹੋ, ਅਸੀਂ ਜਮਨ ਲੋਕਾਂ ਨੂੰ ਪਤਾ ਲੱਗ ਜਾਵੇ ਸਾਡਾ ਯੂਥ ਸਾਰਾ ਖੜਾ ਨਾਲ ਤੇ ਇਹ ਇੱਕ ਕੌਮ ਦੀ ਅਚੀਵਮੈਂਟ ਹੁੰਦੀ ਹੈ। ਇਦੋਂ ਤੋਂ ਵੱਡੀ ਗੱਲ ਨਹੀਂ ਹੁੰਦੀ। ਜਿਹੜਾ ਤੁਸੀਂ ਉਪਰਾਲਾ ਕੀਤਾ, ਮੇਰਾ ਸਿਰ ਝੁਕਦਾ ਤੁਹਾਡੇ ਸਾਰੇ ਵੀਰਾਂ ਅੱਗੇ। ਸ਼ਾਬਾਸ਼ ਹੈ, ਸਤਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ। ਔਰ ਆਪਾਂ ਨੇ ਸਿਰ ਜੋੜ ਕੇ, ਸਾਡੇ ਉਹ ਮਤ ਵਿੱਚ ਸਿਰ ਜੋੜ ਕੇ ਆਪਾਂ ਨੇ ਲੱਗੇ ਰਹਿਣਾ ਤਾਂ ਕਿ ਕੌਮ ਦੀ ਆਜ਼ਾਦੀ ਜਿਹੜੀ ਆ ਸਾਨੂੰ ਦਿਸ ਰਹੀ ਆ, ਉਹ ਦੂਰ ਨਹੀਂ, ਪਰ ਆਪਾਂ ਨੇ ਡਟ ਕੇ ਸਿਰ ਜੋੜ ਕੇ ਆਪਾਂ ਸੇਵਾ ਕਰਨੀ ਆ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਹੋਰ ਹਾਂਜੀ, ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਅਮਰੀਕ ਸਿੰਘ ਜੀ ਸੀਗੇ ਫਰੋਮ ਸਿੱਖ ਫੈਡਰੇਸ਼ਨ UK, ਮੁੱਖ ਸੇਵਾਦਾਰ। ਆਪਣੇ ਖਿਆਲ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਹੈਗੇ ਆ ਕਿ ਉਹ ਸੰਗਤਾਂ ਵਿੱਚ ਧੰਨਵਾਦ ਕਰਦੇ ਹੈਗੇ, ਸੰਗਤਾਂ ਕਿੰਨਾ ਸਾਥ ਦੇ ਰਹੀਆਂ ਹੈਗੀਆਂ ਵਾ। ਅਤੇ ਹੋਰ ਉਹ ਗੁਰਦੁਆਰੇ ਜਿੱਥੇ ਕੋਚਾਂ ਕਦੀ ਗਈਆਂ ਨਹੀਂ ਹੈਗੀਆਂ 34 ਸਾਲਾਂ 'ਚ, ਉੱਥੇ ਵੀ ਹੁਣ ਐਰਕੀ ਕੋਚਾਂ ਜਾ ਰਹੀਆਂ ਹੈਗੀਆਂ। ਇਹ ਬਹੁਤ ਵੱਡੀ ਗੱਲ ਹੈਗੀ ਆ। ਇੱਕ ਦਾ ਸਬੂਤ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਔਨ ਦਾ ਸਿੱਖ ਯੂਥ ਸ਼ੋ, ਦੀਪਕ ਭਾਜੀ ਹੈ ਨਾ ਦਾ ਸ਼ੋਅ ਹੈਗਾ ਕਿ ਅਸੀਂ ਦੇਖ ਸਕਦੇ ਸਾਡੇ ਸਾਹਮਣੇ ਨੌਜਵਾਨ ਤੇ ਸਿਆਣੇ ਸਾਰੇ ਇਕੱਠੇ ਕਰਕੇ ਐਵਰਡਸ all together unity ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ ਕਿ ਸਾਰਿਆਂ ਨੇ ਇਕੱਠੇ ਕਰਨਾ ਹੈਗਾ। ਮੇਰੇ ਕੋਲ I've only got 23 minutes left. I've got quite a few calls coming. I think let's take one more call quickly and then we'll come back to the panel. ਹਾਂਜੀ, ਕੋਲ ਲੈਂਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, your name, where you calling from please? It's Jaz Singh from Derby. Talking about the rally, and I think he asked the question, why should we come remember June 1984? And I think 1984 is a year that epitomizes Sikhi in its entirety, in that the peaceful protests, the agitations for our rights, for the truth, for justice, they started with this mortar in the 80s. And then it continued with our meaty philosophy around standing up for the political plight of all Punjabis. And the Taram Parkar, I mean, many people forget Sant Jana Singh because of Pindal was up Darbar there because he was Shakaying Amrit.
to 10,000 Sikhs a week, and culminates with 40,000 Sikhs in the run-up to June were taking Amrit at Darbar Sahib a week. That was a prachar of Sikhi. And with that, the political rights and recognition that the Sikh Qawm was demanding, that was promised to them, they were demanding their basic civil rights. To crush that and dispel that, because they had no legal other reason or response to that, they hacked the Indian government together with the British government, and that's a critical point that we'll come on to, hatched a plan to eliminate this political and dharmic movement to the core. That was why, and that attack, we all saw what happened. We all seen the pictures and the desecration of Sri Darbar Sahib, the genocide that took place in Darbar Sahib itself, and then in the months following. That was a signal that the Sikh Qawm, that our being, our presence, our principles were just not acceptable to tyranny and oppressors that the Indian state were. And we've had this before with the Mughals, we'd had it under the Brits, and the current Hindustan government had the same philosophy in that anyone who stands for the truth and justice and sovereignty will be a thorn in the side of any government. Yeah, just obviously the Indian government, there's no representative here from the Indian government, so I'll have to count on that and say, look, okay, well, the reality of the situation was there, and according to the Indian government, is that you have an individual who's armed, right, who has people around him who's armed, at Sri Darbar Sahib, and there's a lot of, I want you to answer this question also, there's a lot of things around, was this an anti-Hindu thing? Was it Sikhs against Hindus? Could you just clarify that myth for the Sangat watching? Yeah. I mean, that's another myth that was spread with the demonization of the Sikh Qawm and turned it into a sectarian issue between the Sikh faith and the Hindu faith. And it was absolutely not. There were many Hindus, pilgrims, that were stuck in Darbar Sahib. There were many who visited Darbar Sahib. This was the whole movement of the Dharmiyat Morcha was about the civil rights of Punjabis. Okay, that includes everybody. Hindus, that included Muslims, that included Sikhs. Anybody who lived in the Punjab region, this was about their freedom, collectively. There was hardly any issues that were only exclusive to Sikhs. Okay. This was all a Punjabi state promotion to make the state more prosperous and bring more harmony and unity. Okay. I'm really sorry because we're running out of time because we've only got 20 minutes left. One thing I'll ask for yourself is, why is it so important to attend on the 3rd of June? Why is it so important for Sikhs to attend, or even non-Sikhs to attend this rally? I think this is about standing up for truth and justice. We saw in January 2014 when the papers came out of the British government's involvement, and we learned that the conspiracy that was happening months before the attack, and how the British sent SAS officers, they were interfering on the back of trade deals, supporting the Indian plan to attack Sri Darbar Sahib. I think by standing on the 3rd of June with the whole bunch, we send a huge message. Yes, we can commemorate it in smartphones, we do it locally, we can do it at home. But on that day, the whole world is watching as the lead is taken by Sikhs in the UK, that we gather in the tens of thousands and we march and give a response, both collectively and individually. We stand and we remember the Shaheeds, what they did for us, that they shed their blood willingly for the fact that we could call ourselves Sikhs today and stand proud with the star on our heads. Thank you so much. Just thanks for your time, Paji. I apologise for कटना पड़ा थे, but thanks for your time, Paji. वाहिगुरु जी का खालसा, वाहिगुरु जी। मैं माफी मांगता हूँ सासंग जी. I'm having to rush the callers. I apologise for that. It simply is I've got 20 minutes left of the show. I've still got my panel here and I've still got a panel on this side, and I think I've got callers lining up, but I've got let's get to the panel first. ਅਸੀਂ ਪੈਨਲ ਤੇ ਜਾਂਦੇ ਹੈਗੇ ਆ. ਅੰਕਲ ਜੀ ਬਲਵਿੰਦਰ ਸਿੰਘ ਸਟੇਡੀਓ ਤੁਸੀਂ ਦੱਸੋ ਆਪਣੇ ਖਿਆਲ, ਤੁਸੀਂ ਸੁਣਿਆ ਹੈਗਾ ਕਈ ਕੁਐਸਚਨ ਆਏ ਹੈਗੇ ਆ, ਸਵਾਲ ਕੀਤੇ ਗਏ ਆ ਕਿ 1984 'ਚ ਕਿਉਂ ਹਮਲਾ ਕੀਤਾ ਗਿਆ, ਕਿਉਂ ਨਹੀਂ ਕੀ ਹੋਇਆ, ਕਿ ਕੀ ਉਹ ਮੋਰਚਾ ਸੀਗਾ ਸਾਰਿਆਂ ਦੇ ਫਾਇਦੇ ਵਾਸਤੇ, ਕਿ ਤੁਸੀਂ ਕੀ ਆਪਣੇ ਖਿਆਲ ਦੇਣਾ ਚਾਹੋਗੇ ਸੰਗਤਾਂ ਨੂੰ, ਕਿ ਕੀ ਮੈਸੇਜ ਦੇਣਾ ਚਾਹੋਗੇ ਕਿ ਸੰਗਤਾਂ ਨੂੰ ਕਿ 3 ਜੂਨ ਕਿਉਂ ਆਉਣ ਤੇ ਕਿੱਦਾਂ ਆ ਸਕਦੇ ਨੇ? ਪਹਿਲਾਂ ਤਾਂ ਮੈਂ ਜਿਹੜੇ ਸੁਣਦੇ ਉਹਨੂੰ ਫਤਿਹ ਬੁਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ 84 'ਚ ਹਮਲਾ ਹੋਇਆ ਸੀ ਨਾ ਸੰਤਾ ਕਰਕੇ ਹੋਇਆ ਸੀ, ਇਹ ਹੋਇਆ ਸੀ ਕਰਕੇ ਆਪਾਂ ਨੂੰ ਪਤਾ ਕਿ ਉਹ ਜਨਰਲ ਸੈਨਾ ਸੀਗਾ, ਉਹਦੀ ਸਟੇਟਮੈਂਟ ਪਹਿਲਾਂ 18 ਮਹੀਨੇ ਪਹਿਲਾਂ ਉਹਨੂੰ ਕਿਹਾ ਸੀ ਤੂੰ ਹਰਿਮੰਦਰ ਸਾਹਿਬ ਤੇ ਅਮਲ ਦੀ ਤਿਆਰੀ ਕੀਤੀ ਗਈ ਸੀ। ਹਾਂਜੀ, ਇਸ ਕਰਕੇ ਜਿਹੜੀ ਇਹ ਆਪਾਂ ਗੱਲ ਕਰਦੇ ਹਾਂ ਕਿ ਸੰਤਾ ਕਰਕੇ ਹੋਇਆ,
ਤੇ ਜੇ ਸੰਤਾ ਕਰੇ ਤਾਂ ਫਿਰ 37 ਅੱਧਰ ਇਤਿਹਾਸਿਕ ਗੁਰਦੁਆਰੇ ਆ ਉਹਨਾਂ ਤੇ ਹਮਲਾ ਨਹੀਂ ਹੋਣਾ ਸੀ। ਤੇ ਆਪਾਂ ਨੂੰ ਪਤਾ ਜਦੋਂ 84 ਪੰਜਾਬ ਸਾਰਾ ਸੀਲ ਕੀਤਾ ਗਿਆ ਸੀ, ਜਿੰਨਾ ਮੀਡੀਆ ਸੀ ਨਾ ਉਹ ਫੋਰਨ ਮੀਡੀਆ ਉਹ ਸਾਰਾ ਹੈ ਨਾ ਉਹਨੇ ਬਾਹਰ ਕੱਢ ਦਿੱਤਾ ਸੀ। ਆਪਾਂ ਨੂੰ ਪਤਾ ਕਿ ਜੇ ਆਪਾਂ 84 ਉੱਥੇ ਜਾਵਾਂਗੇ ਕਿਉਂਕਿ ਆਪਾਂ ਦੱਸੇ ਨਹੀਂ ਸਕੇ ਕਿ ਸਾਨੂੰ ਉੱਥੇ ਜੂਝ ਹੋਇਆ ਕੀ ਆ। ਜੋ ਉੱਥੇ ਉਹਨੀ ਜਦੋਂ ਮੀਡੀਆ ਗਏ ਨਾ ਉਹਨੀ ਲਾਸ਼ਾਂ ਸੀ ਚੁੱਕ ਕੇ ਨਾ ਜਿੰਨੀਆਂ ਲਾਸ਼ਾਂ ਸੀ ਉਹ ਜਾ ਕੇ ਸਾੜ ਦਿੱਤੀਆਂ ਤੇ ਉੱਥੇ ਸਫਾਈ ਕੀਤੀ ਸੀ ਤੀਵਨ। ਇਸ ਕਰਕੇ ਆਪਾਂ ਦਾ ਫਰਜ਼ ਆ ਕਿ ਉੱਥੇ ਜਾਣ ਕਿਉਂਕਿ ਅੱਜ ਇਹ 84 ਦੇ ਆਪਾਂ ਪ੍ਰੋਗਰਾਮ ਕਰਦੇ ਆ ਨੌਜਵਾਨ ਬੈਠੇ ਆ। ਜੇ 34 ਸਾਲ ਨਾ ਪ੍ਰੋ ਹੁੰਦੇ ਆ ਤੇ ਆ ਪਨੀਰੀ ਆਈ ਆ ਕਿਉਂਕਿ ਸਾਨੂੰ ਤਾਂ ਪਤਾ ਉੱਥੇ ਕੀ ਹੋਇਆ, ਇਹ ਨੌਜਵਾਨ ਮਗਰੋਂ ਜੰਮੇ ਆ। ਸਾਡਾ ਫਰਜ਼ ਆ ਗਾਂ ਦੀ ਪਨੀਰੀ ਨੂੰ ਦੱਸਣਾ ਕਿ ਸਾਡੇ ਨਾਲ ਕੀ ਹੋਇਆ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜੇ ਸਿੱਖ ਪਰਿਵਾਰ 'ਚੋਂ ਉੱਥੇ ਜਾਣ, ਉੱਥੇ ਜਾ ਕੇ ਇਹ ਸੁਣਨ ਕਿ ਸਾਡੇ ਨਾਲ ਕੀ ਬੀਤਾ। ਕਿਤਾਬਾਂ ਪੜ੍ਹਨ ਦੀ ਹੋਰ ਗੱਲ, ਜੇ ਉੱਥੇ ਜਾ ਕੇ ਦੇਖਦੇ ਨਾ ਉੱਥੇ ਮਾਹੌਲ ਦੇਖਦੇ ਆ, ਇਸ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉੱਥੇ ਜਾਣਾ ਜਿਹੜਾ ਬਹੁਤ ਜ਼ਰੂਰੀ ਆ ਗਾਂ ਦੀ ਪਨੀਰੀ ਨੂੰ ਆਪਾਂ ਜੇ ਸਿੱਖੀ 'ਚ ਲਾਉਣਾ। ਮੈਂ ਹੋਰ ਗੱਲ ਚਾਹੁੰਦਾ ਕਿ ਜਿਹੜੇ ਸਾਡੇ ਕਈ ਬੰਦੇ ਕਿ ਮੀਡੀਆ ਮੀਡੀਆ ਨੇ ਖਰਿਆ ਉੱਥੇ ਗਿਣਤੀ ਵਧਾਈ ਆ। ਪਹਿਲਾਂ ਆਪਾਂ ਨੂੰ ਸਾਨੂੰ ਪਤਾ ਹੀ ਕਿ ਸੰਗਤਾਂ ਨੇ ਕਾਫੀ ਘੱਟ ਗਈ ਸੀ, 10,000 15,000 ਹੋ ਗਈ ਸੀ। ਹੁਣ ਜੋ ਨੌਜਵਾਨ ਆਏ ਆ ਨਾ, ਮੈਂ ਨੌਜਵਾਨ ਦਾ ਧੰਨਵਾਦ ਇਸ ਕਰਕੇ ਕਰਨਾ ਚਾਹੁੰਦਾ। ਹੁਣ ਜੋ ਨੌਜਵਾਨ ਆਏ ਆ ਨਾ ਗਿਣਤੀ ਵੱਧ ਰਹੀ ਆ ਕਰਕੇ ਨੌਜਵਾਨ ਇਕੱਲੇ ਉੱਥੇ ਮਜ਼ਾਰੇ ਨਹੀਂ ਜਾਂਦੇ। ਹੁਣ ਤੁਹਾਨੂੰ ਪਤਾ ਜਦੋਂ ਤੁਸੀਂ ਟੂਰਨਾਮੈਂਟ ਕਰਦੇ ਆ ਹੋਰ ਕਰਦੇ ਆ ਜਿਹੜੇ ਬਾਕੀ ਸਿੱਖੀ ਪ੍ਰੋਗਰਾਮ ਕਰਦੇ ਆ, ਜੇ ਨੌਜਵਾਨ ਪ੍ਰੋਗਰਾਮ ਕਰਦੇ ਉਹ ਦੱਸ ਰਹੇ ਕਿ ਜੋ ਸਾਡੀ ਅਸੀਂ ਗੁਲਾਮ ਨਹੀਂ ਜਿੱਦਾਂ ਇੱਥੇ ਆ ਉੱਦਾਂ ਹੀ ਚਾਹੁੰਦੇ ਪੰਜਾਬ 'ਚ ਨੌਜਵਾਨ ਆ ਆਜ਼ਾਦੀ ਦਾ ਨਹਿਕ ਮਾਣ ਕਿ ਸੰਤਾਂ ਨੇ 78 ਤੋਂ 84 'ਚ ਮਹਿਸੂਸ ਕਰਾ ਦਿੱਤਾ ਨੌਜਵਾਨਾਂ ਨੂੰ ਕਿ ਅਸੀਂ ਗੁਲਾਮ ਆ। ਤੁਹਾਨੂੰ ਪਤਾ ਕਿ ਕਾਲਜਾਂ 'ਚ ਜਿਹੜੇ ਨੌਜਵਾਨ ਸੀ ਕੇਸੀ ਦਸਤਾਰਾਂ ਬੰਨ੍ਹਦੇ ਸੀ, ਦਾੜੇ ਰੱਖਦੇ ਸੀ। ਇਸ ਕਰਕੇ ਕਿ ਉਹ ਨਹੀਂ ਹੋ ਸਕਦੇ ਕਿ ਜੇ ਅਸੀਂ ਜੀਣਾ ਨਾ ਤਾਂ ਇੱਕ ਆਜ਼ਾਦੀ ਤੌਰ 'ਤੇ ਜੀਣਾ। ਹੁਣ ਵੀ ਆਪਣਾ ਫਰਜ਼ ਆ। ਹੁਣ ਪੰਜਾਬ ਜਿਹੜੀ ਹਾਲਤ ਆ ਆਪਣਾ ਫਰਜ਼ ਬਾਹਰ ਇੱਥੇ ਜਾ ਕੇ ਉਹਨਾਂ ਮਹਿਸੂਸ ਕਰਾਉਣਾ ਚਾਹੁੰਦਾ ਕਿ ਜੇ ਪੰਜਾਬ ਗੁਲਾਮ ਆ ਤੇ ਇਸ ਕਰਕੇ ਆਪਣਾ ਫਰਜ਼ ਆ ਉਹ ਮੈਸੇਜ ਪਹੁੰਚਾਉਣਾ। ਇਸ ਕਰਕੇ ਬਹੁਤ ਜ਼ਰੂਰੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਅੰਕਲ ਜੀ। ਅਸੀਂ ਪਰਮਜੀਤ ਅੰਕਲ ਤੁਸੀਂ ਤੱਕ ਆਉਂਦੇ ਹਾਂ ਕਿ ਤੁਸੀਂ ਆਪਣਾ ਖਿਆਲ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੀ ਤੁਸੀਂ ਕਹਿਣਾ ਚਾਹੁੰਦੇ ਆ ਕਿ ਸੰਗਤਾਂ ਨੂੰ ਕਿਉਂ ਜ਼ਰੂਰੀ ਹੈਗਾ ਜੌਨ 3 ਜੂਨ ਨੂੰ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਰੂਰੀ ਨਹੀਂ, ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਗੱਲ ਕਰਦੇ ਸੀ ਵੀ ਉਹ ਹਰਿਮੰਦਰ ਸਾਹਿਬ ਦਾ ਜਿਹੜਾ ਸਥਾਨ ਆ ਉਹ ਇਕੱਲਾ ਸਿੱਖਾਂ ਦਾ ਨਹੀਂ, ਮਹਾਰਾਜ ਦਾ ਬਚਨ ਆ, ਉਪਦੇਸ਼ 4 ਵਰਨਾਂ ਕੋ ਸਾਂਝਾ, ਖੱਤਰੀ ਸੂਦ ਵੈਸ ਬ੍ਰਾਹਮਣ ਤੋਂ ਸਾਰਿਆਂ ਨੂੰ ਸਾਂਝਾ ਵਾ। ਜੇ ਉੱਥੇ ਸਿੱਖਾਂ ਦਾ ਇਕੱਲਾ ਨਹੀਂ ਫਰਜ਼ ਬਣਦਾ ਹਰ ਇੱਕ ਪ੍ਰਾਣੀ ਦਾ ਜਿਹੜਾ ਰੱਬ ਨੂੰ ਮੰਨਦਾ, ਜਿਹੜਾ ਹਰਿਮੰਦਰ ਸਾਹਿਬ ਨੂੰ ਸੀਸ ਨਵਾਉਂਦਾ ਵਾ, ਉਸ ਇਕੱਲੇ ਸਿੱਖ ਨਹੀਂ, ਹਿੰਦੂ ਮੁਸਲਮਾਨ ਬਹੁਤ ਜ਼ਿਆਦਾ ਆ। ਤਾਂ ਮੈਂ ਬੇਨਤੀ ਕਰੂੰਗਾ ਕਿ ਜਾਣਾ ਜ਼ਰੂਰੀ ਨਹੀਂ, ਆਪਣੀ ਡਿਊਟੀ ਬਣਦੀ ਸਾਰਿਆਂ ਦੀ। ਅੱਜ ਜੇ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ 34 ਸਾਲ ਲੱਗੇ ਰਹੇ ਆ, ਤਾਂ ਅੱਜ ਇਹਨਾਂ ਬੱਚਿਆਂ ਨੂੰ ਉਹ ਵਿਰਸਾ ਮਿਲਿਆ ਵਾ। ਅਸੀਂ ਸੁਣਦੇ ਹੁੰਦੇ ਪੁਰਾਣੀਆਂ ਸਿੰਘਾਂ ਨੇ ਸ਼ਹੀਦੀਆਂ, ਪਰ ਅਸੀਂ ਅੱਖੀਂ ਦੇਖਿਆ ਸਭ ਕੁਛ। ਅਸੀਂ ਤਾਂ ਵੇਖਿਆ ਪਰ ਇਹਨਾਂ ਦੇਖਿਆ ਨਹੀਂ, ਅਸੀਂ ਇਹਨਾਂ ਨੂੰ ਦੱਸਣਾ ਸੀਗਾ। ਸੋ ਮੈਂ ਧੰਨਵਾਦ ਕਰਦਾ ਉਹਨਾਂ ਜਥੇਬੰਦੀਆਂ ਸਾਰੀਆਂ ਦਾ, ਸਾਰਾ ਸਿੰਘਾਂ ਦਾ, ਪੁਰਾਣਿਆਂ ਦਾ, ਜਿਨ੍ਹਾਂ ਨੇ ਲੋਕ ਨੂੰ ਜਲਦੀ ਰੱਖਿਆ ਤਾਂ ਅੱਜ ਇਹਨਾਂ ਬੱਚਿਆਂ ਨੇ ਉਹ ਚੀਜ਼ ਸੰਭਾਲੀ ਆ। ਅਤੇ ਇਹਨਾਂ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਪਾਰਟੀ ਬਾਜ ਦੇ ਉੱਪਰ ਉੱਠ ਕੇ ਅੱਜ ਲੋੜ ਆ ਸਿੱਖ ਕੌਮ ਨੂੰ ਇਕੱਠੇ ਹੋਣ ਦੀ, ਸਿਰ ਨਾਲ ਸਿਰ ਜੋੜ ਕੇ ਇਸ ਕੰਮ ਨੂੰ ਅੱਗੇ ਲੈ ਕੇ ਜਾਈਏ, ਜਿਹੜਾ ਸਾਡੇ ਘਰ ਦੀ ਮੰਜ਼ਿਲ ਤੱਕ ਪਹੁੰਚ ਸਕੀਏ, ਆਪਣੀ ਮੰਜ਼ਿਲ ਤੱਕ ਇਹਨਾਂ ਬੱਚਿਆਂ ਨੂੰ ਦੇ ਸਕੀਏ ਕੁਛ। ਸਿਆਣੇ ਬੰਦਿਆਂ ਨੂੰ ਬੇਨਤੀ ਆ ਕਿ ਆਪਾਂ ਸਿਰ ਜੋੜੀਏ ਹਰ ਇੱਕ ਨਾਲ ਸਿਰ ਜੋੜ ਕੇ ਇਹਨਾਂ ਬੱਚਿਆਂ ਨੂੰ ਗਾਂਹ ਲਿਆ ਕੇ ਆਪਣੇ ਘਰ ਦੀ ਜੇ ਪ੍ਰਾਪਤੀ ਛੇਤੀ ਛੇਤੀ ਕਰੀਏ। ਅਤੇ ਸਾਰਾ ਫਰਜ਼ ਬਣਦਾ ਕਿਉਂਕਿ ਇਹ ਹਰਿਮੰਦਰ ਸਾਹਿਬ ਐਸਾ ਸਥਾਨ ਆ ਜਿੱਥੋਂ ਹਰ ਇੱਕ ਨੇ ਉੱਥੋਂ ਸ਼ਾਂਤੀ ਲੈਣੀ ਸੀ, ਪਰ ਇਹਨਾਂ ਲੋਕਾਂ ਨੇ ਜਾ ਕੇ ਉੱਥੇ ਜੋ ਕੀਤਾ ਵਾ ਉਹ ਭੁੱਲਣ ਵਾਲਾ ਨਹੀਂ, ਨਾ ਭੁੱਲ ਸਕਦਾ। ਜ਼ਖਮ ਐਸੇ ਆ ਜਿਹੜੇ ਨਹੀਂ ਰਹਿ ਸਕਦੇ। ਅਸੀਂ ਇਹਨਾਂ ਜ਼ਖਮਾਂ ਨੂੰ ਹਮੇਸ਼ਾ ਹੀ ਇਹ ਜੀਂਦੇ ਰੱਖਣਾ, ਕਿਉਂਕਿ ਸਾਡੇ ਨਾਲ ਜੋ ਹੋਇਆ ਬਹੁਤ ਵੱਡੀ ਗੱਲ ਹੋਈ ਆ। ਇਹਦਾ ਕਿ ਸਾਨੂੰ ਜਾਣਾ ਸਾਰਿਆਂ ਨੂੰ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਸਾਸਿੰਘ ਜੀ, ਅਸੀਂ ਕੋਲਾਂ ਕਾਫੀ ਆਈਆਂ ਹੈਗੀਆਂ ਅਤੇ ਮੇਰੇ ਕੋਲ ਸਿਰਫ 14 ਮਿੰਟ ਰਹਿ ਗਏ ਹੈਗੇ ਆ। ਅਤੇ ਤੁਹਾਨੂੰ ਪਤਾ ਕਿ ਐਕਸਟੈਂਡ ਸ਼ੋਅ ਤਾਂ ਮੈਂ ਕਰਦਾ ਹੁੰਦਾ, ਮੈਂ ਬੇਨਤੀ ਦੇਖਦਾ ਜੇ ਗੈਲਰੀ ਸਟਾਫ ਹੋ ਸਕਦੇ ਤਾਂ ਜ਼ਰੂਰ ਕਰਾਂਗੇ, ਅਸੀਂ ਨੂੰ ਦੱਸੀ ਜਾਵਾਂਗੇ। ਪਰ ਵੈਰੀ ਕੁਇਕਲੀ ਟੂ ਦ ਪੈਨਲ, ਜਸਟ ਗਿਵ ਅਸ ਯੂਰ ਥੌਟਸ, especially youngsters. Why is it so important to remember 1984, especially why is it so important to attend this rally? Is there a need? Should we stay at home? Is there other ways? How can people support? Well, yeah, well, how can people support you? Let us know. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੇ ਪੈਨਲ ਸਿੰਘਾਂ ਬਹੁਤ ਵਧੀਆ ਐਕਸਪਲੇਨ ਕਰਤਾ। ਇੱਕ ਦੋ ਗੱਲਾਂ ਖਾਸ ਨੇ। ਇੱਕ ਨਾ ਕਿ ਸੰਗਤਾਂ ਨੂੰ ਆਪ ਹਰਿਮੰਦਰ ਸਾਹਿਬ ਜਾ ਕੇ ਅੱਖਾਂ ਮੇਕ 10 ਮਿੰਟ ਸੁਣੋ ਆਵਾਜ਼ਾਂ ਸ਼ਹੀਦਾਂ ਦੀਆਂ, ਬੱਚਿਆਂ ਦੀਆਂ, ਗੋਲੀਆਂ ਦੀਆਂ। ਹੁਣ ਆਪ ਦਿਲੋਂ ਪਤਾ ਸਮਝ ਲੱਗ ਜਾਊਗੀ ਕਾਹਦੇ ਸਾਨੂੰ ਲੋੜ ਹੈ ਇਸ ਮਜ਼ਾਰੇ ਜਾਣ ਦੀ। ਇਹ ਦੇਖੋ ਬੱਚੇ, ਇਹਨਾਂ ਨੇ ਨਹੀਂ ਦੇਖਿਆ ਕਿ ਬੱਚਿਆਂ ਦੀ ਉਮਰ, ਮਾਂ ਜਾਂ ਬਜ਼ੁਰਗਾਂ ਦੀ, ਕਿਸੇ ਦੀ ਧਰਮ ਵੀ ਨਹੀਂ ਦੇਖਿਆ ਗਿਆ, ਧਰਮ ਦਾ ਜਾਂ ਕਿਹੜੀ ਜਾਤ ਦਾ।
ਮੈਂ ਇਹੀ ਦੇਖਿਆ ਉਸ ਟਾਈਮ ਕਿ ਸਿੱਖ ਆ ਜਾਂ ਆਪਣੇ ਦਰਬਾਰ ਸਾਹਿਬ ਦੇ ਕੰਪਲੈਕਸ ਵਿੱਚ ਉਹਨਾਂ ਇਹੀ ਦੇਖਿਆ ਸੀ ਉਸ ਟਾਈਮ ਉਹਨਾਂ ਨੂੰ ਸ਼ਹੀਦ ਕਰ ਦਈਏ। ਇੱਕ ਹੋਰ ਬਹੁਤ ਜ਼ਰੂਰੀ ਬੇਨਤੀ ਆ ਕਿ ਪਹਿਲੀ ਵਾਰੀ ਮੈਂ ਆਪ ਦੇਖਿਆ ਕਿ ਆਪਣੀ ਜਥੇਬੰਦੀਆਂ ਸੰਗਤਾਂ ਤੱਕ ਪਹੁੰਚ ਰਹੇ ਆ ਕਿ ਸੰਗਤੋ ਜੀ ਕਿ ਆਪਣੇ ਆਪ ਤੁਹਾਡੀ ਸੇਵਾ ਪਾਓ ਵਿੱਚ ਮਜਾਰੇ ਵਿੱਚ। ਬੇਨਤੀ ਆ ਕਿ ਆਪਣਾ ਸਿੱਖ ਫੈਡਰੇਸ਼ਨ UK ਦੀ ਆਪਣੇ ਵੈਬਸਾਈਟ ਦਾ ਫੇਸਬੁੱਕ 'ਤੇ ਜਾ ਕੇ ਜਿਸ ਗਿਵਿੰਗ ਪੇਜ ਉਹਦੇ ਆਪਣਾ ਜਿੰਨੀ ਤੁਸੀਂ ਸੇਵਾ ਦੇ ਸਕਦੇ ਸੇਵਾ ਦਿਓ ਅਤੇ ਸੰਬੰਧ ਦੇਵੋ ਕਿ ਹਰੇਕ ਸਿੱਖ ਦਾ ਫਰਜ਼ ਆ ਕਿ ਅਸੀਂ ਇੱਕ ਪੈਨ ਵੀ ਪਾ ਦਈਏ 10 ਪਾਉਂਡ 20 ਪਾਉਂਡ 100 ਪਾਉਂਡ ਵੀ ਪਾ ਜੇ ਅਸੀਂ ਇਹ ਸਮਝਦਾ ਕਿ ਸ਼ਹੀਦਾਂ ਦੀ ਯਾਦ ਵਿੱਚ ਇਹ ਪੈਸਾ ਪਾ ਰਹੇ ਆ ਕਿ ਹਰੇਕ ਸਾਲ ਅਸੀਂ ਕਹੀਦਾ ਕਿ ਸਾਡਾ ਕੋਈ ਦਸਵੰਧ ਕੋਈ ਸੇਵਾ ਕੋਈ ਜਾਵੇ ਇਸ ਪ੍ਰੋਗਰਾਮ ਵਿੱਚ। ਹੁਣ ਤੋਂ ਇਕੱਲੇ ਸਿੱਖ ਦਾ ਫਰਜ਼ ਆ ਹੁਣ ਤੁਸੀਂ ਆਪਣਾ ਫਰਜ਼ ਸਮਝ ਕੇ ਉਸ ਦਿਨ ਪਹੁੰਚੋ। ਇਹ ਨਹੀਂ ਕਿ ਦੇਖੋ ਕਿ ਸਾਡਾ ਬੱਚਾ ਛੋਟਾ ਜਾਂ ਇਹ ਕੰਮ ਤੁਸੀਂ ਇਹ ਦੇਖੋ ਕਿ ਉਸ ਟਾਈਮ ਇਹਨਾਂ ਨੇ ਨਹੀਂ ਦੇਖਿਆ ਬੱਚਾ ਕੁਝ ਦਿਨਾਂ ਦਾ ਕੁਝ ਹਫ਼ਤਿਆਂ ਦਾ ਉਹ ਸਮਝ ਕੇ ਤੁਸੀਂ ਆਪਣੇ ਬੱਚਾ ਇਕੱਲਾ ਬੱਚਾ ਨਾਲ ਲੈ ਕੇ ਆਓ। ਇਹ ਵਧਾਓ ਸੰਗਤ ਨਾ ਸਰਕਾਰਾਂ ਨੂੰ ਦਿਖਾਓ ਕਿ ਸਿੱਖ ਸੁੱਤਾ ਨਹੀਂ ਸਿੱਖ ਜਾਗਦਾ ਆ। ਆਪਣੀ ਮੰਜ਼ਿਲ ਤੱਕ ਅਸੀਂ ਪਹੁੰਚਣਾ ਅਸੀਂ ਖਾਲਿਸਤਾਨ ਤੱਕ ਪਹੁੰਚਣਾ ਸੀ ਇੱਦਾਂ ਹੀ ਅਸੀਂ ਪਹੁੰਚਣਾ ਅਸੀਂ ਆਪਣਾ ਫਰਜ਼ ਇਕੱਲਾ ਪਰਿਵਾਰ ਸਮਝੇ ਕਿ ਆਪਣਾ ਫਰਜ਼ ਕਿ ਅਸੀਂ ਇਹ ਨਹੀਂ ਇੱਕ ਜੀ ਅਸੀਂ 10 ਜੀ ਆਪਣੇ ਪਰਿਵਾਰ ਦੇ ਲੈ ਕੇ ਜਾਈਏ ਆਪਣੇ ਘਰ ਦੇ ਛੋਟੇ ਕੰਮ ਛੱਡ ਕੇ ਇਹ ਨਹੀਂ ਦੇਖੋ ਸਾਡਾ ਖੰਡ ਪਾਠ ਸਾਰਾ ਇਹ ਕੰਮ ਆ। ਅਸੀਂ ਇਹ ਦੇਖੀਏ ਕਿ ਸ਼ਹੀਦਾਂ ਦੀ ਇੱਕ ਦਿਨ ਹੀ ਸਾਲ 'ਚ ਆਉਂਦਾ ਜੇ ਸਾਰੀ ਸਿੱਖ ਕੌਮ ਏਕਤਾ ਵਿੱਚ ਹੁੰਦੀ ਆ ਤੇ ਸਾਰੇ ਪਹੁੰਚੀਏ ਆਪਣਾ ਫਰਜ਼ ਨਿਭਾਈਏ ਨਾ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਫੀ ਮੰਗਦੇ ਹਾਂ ਕਿ ਦੂਜਾ ਸਾਡਾ ਕੈਮਰਾ ਖਰਾਬ ਹੋਣ ਦੇ ਕਾਰਨ you wasn't on the picture. I apologise for that. But ਤੁਹਾਡੇ ਖਿਆਲ ਤੁਹਾਡੇ ਨਾਲ ਹੈ and thank you for that. I'll ask the other Nojwan if any of the Nojwan want to say something. Then I've got like I said, I've got loads of calls ready and I've also got the panel. So if there's anyone from the Nojwan that want to say a few words of why you think it's important that they attend this particular rally. ਖਾਲਸਾ ਵਾਹਿਗੁਰੂ ਜੀ ਫਤਿਹ। ਪਹਿਲਾਂ ਤਾਂ ਜੀ ਮੈਂ ਇੱਦਾਂ ਕਹਿਣਾ ਚਾਹੁੰਦਾ ਕਿ ਮੈਂ ਇੰਡੀਆ ਤੋਂ ਆਇਆ ਦੇਖਿਆ ਸਾਰਾ ਕੁਝ ਕਿੱਦਾਂ ਉੱਥੇ ਹੁੰਦੀ ਹੈ ਕਿ ਮੋਸਟਲੀ ਜ਼ਿਆਦਾ ਜਿਹੜੇ ਯੰਗਸਟਰ ਆ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ 84 ਦੇ ਵਿੱਚ ਕੀ ਕੁਛ ਹੋਇਆ। ਨਾ ਹੀ ਸਟੱਡੀ ਦੇ ਵਿੱਚ ਇੰਨਾ ਆ ਨਾ ਹੀ ਹੋਰਾਂ ਚੀਜ਼ਾਂ 'ਚ ਇੰਨਾ ਦੱਸਿਆ ਜਾਂਦਾ ਨਾ ਹੀ ਬਾਹਲਾ ਗੁਰਦੁਆਰਿਆਂ ਵਿੱਚ ਗਾਈਡ ਕੀਤਾ ਜਾਂਦਾ ਕਿ ਜਿੰਨਾ ਕਿ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਕੀਤਾ ਜਾਂਦਾ ਹੈ। ਕਿਉਂਕਿ ਦੇਖ ਲਓ ਜੀ 12,700 ਤੋਂ ਵੱਧ ਆਪਣੇ ਪਿੰਡ ਆ ਪੰਜਾਬ ਦੇ ਵਿੱਚ ਫਿਰ ਵੀ ਮੋਸਟਲੀ ਜੇ 50 ਮੁੰਡੇ ਵੀ ਆਪਣੇ ਯੰਗਸਟਰ ਹੈਗੇ ਆ ਜਿਹੜੇ ਸਿੱਖੀ ਦੇ ਪਰਿਵਾਰਾਂ ਦੇ ਸਿੱਖੀ ਦੀ ਫੈਮਿਲੀ ਦੇ ਵਿੱਚੋਂ ਹੈਗੇ ਆ ਉਹਨਾਂ ਦੇ ਵਿੱਚੋਂ 50 ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ 10 ਮੁੰਡੇ ਹੋਊਗੇ ਜਿਨ੍ਹਾਂ ਨੂੰ 84 ਦਾ ਹਾਂ ਇੰਨਾ ਕੁ ਜ਼ਰੂਰ ਕਹਿ ਸਕਦੇ ਹਾਂ ਕਿ ਪਤਾ ਆ ਵੀ ਆਪਣਾ ਇੰਨਾ ਕੁਛ ਆਪਣੇ ਗੁਰੂ ਘਰ ਦੇ ਵਿੱਚ ਆਪਣੇ ਗੋਲਡਨ ਟੈਂਪਲ ਦੇ ਵਿੱਚ ਸਾਰਾ ਕੁਛ ਇੱਦਾਂ ਕਤਲੇਆਮ ਕੀਤਾ ਗਿਆ ਆ। ਪਰ ਜਿੱਦਾਂ ਕਿ ਮੈਂ ਇਹ ਸੋਚਦਾ ਕਿ ਜੇ ਆਪਾਂ ਸਾਰੇ ਇੱਥੇ ਇੰਨਾ ਜ਼ੋਰ ਆ ਉੱਥੇ ਵੀ ਆਪਾਂ ਨੂੰ ਸਾਰਿਆਂ ਨੂੰ ਇੰਨਾ ਕੁ ਪਤਾ ਲੱਗੇ ਤੋਂ ਜਿੱਦਾਂ ਜੇ ਹੁਣ ਆਪਾਂ ਇੱਥੇ ਇੰਨਾ ਕਰਦੇ ਆ ਸਾਰੇ ਇਕੱਠੇ ਹੋ ਕੇ ਦੇਖੋ ਜੀ ਕਿੰਨੇ ਜਾਣਾ ਸੰਗਤਾਂ ਨੇ ਕਿੰਨੇ ਗੁਰਦੁਆਰਿਆਂ ਤੋਂ ਬੱਸਾਂ ਜਾਣੀਆਂ ਆ ਸਾਰਿਆਂ ਨੇ ਉੱਥੇ ਪਹੁੰਚਣਾ ਆ ਇੱਥੇ ਦੀ ਗੌਰਮੈਂਟ ਨੂੰ ਪਤਾ ਲੱਗਣਾ। ਫਿਰ ਜੇ ਉੱਥੇ ਦੀ ਗੌਰਮੈਂਟ ਨੂੰ ਇੰਨਾ ਪਤਾ ਲੱਗਦਾ ਆ ਜਾਂ ਇੰਨੇ ਯੰਗਸਟਰਾਂ ਨੂੰ ਆਪਣਿਆਂ ਨੂੰ ਪਤਾ ਲੱਗਦਾ ਆ ਵੀ ਇੰਨਾ ਆਪਣੀ ਸਿੱਖੀ ਦੇ ਨਾਲ ਇੰਨਾ ਕੁਛ ਹੋਇਆ ਆ ਪਾਸਟ ਦੇ ਵਿੱਚ ਕਿ ਕਿੰਨੇ ਨੌਜਵਾਨ ਉੱਠੂਗੇ। ਜੇ ਆਪਾਂ ਕਹਿ ਦਈਏ ਮੇਰੀ ਸੋਚ ਹੈ ਕਿ ਜੇ ਮੈਂ ਆਪਣੇ ਪਿੰਡ ਤੋਂ ਉੱਠਿਆ ਜੇ ਮੇਰੇ ਪਿੰਡ ਦੇ ਵਿੱਚੋਂ 5 ਮੁੰਡੇ ਵੀ ਉੱਠਦੇ ਆ ਸਾਡੇ ਨਾਲ 10 ਮੁੰਡੇ ਨਾਲ ਉੱਦਾਂ ਸਿੱਖੀ ਵੱਲ ਨੂੰ ਤੁਰ ਪੈਣੇ ਆ ਖੜੇ ਹੋ ਜਾਣੇ ਆ। ਪਰ ਜੇ ਕਿ ਉੱਥੇ ਦੀ ਸਿਸਟਮ 'ਚ ਕੁਛ ਲੋਕ ਇੰਨਾ ਦੇ ਆ ਕਿ ਜਿਹੜਾ ਸਾਨੂੰ ਸਿੱਖੀ ਨੂੰ ਗਾਂਹ ਨਹੀਂ ਤੁਰਨ ਦਿੰਦੇ ਕਿਉਂਕਿ ਉਹਨਾਂ ਨੂੰ ਪਤਾ ਆ ਕਿ ਜੇ ਇਹ ਤੁਰ ਪਏ ਤਾਂ ਅਸੀਂ ਹੈ ਨਹੀਂ ਗਏ। ਸਾਰਿਆਂ ਤੋਂ ਸਾਡੀ ਤਾਂ ਵੱਡੀ ਇਹ ਸੋਚ ਆ ਕਿ ਜੇ ਸਿੱਖੀ ਇੱਕ ਜਾਣਾ ਵੀ ਇੱਕ ਜਾਣੇ ਨੂੰ ਤੋਰਦਾ ਆ ਸਿੱਖੀ ਵੱਲ ਨੂੰ ਵੀ ਸਾਡੇ ਨਾਲ ਸਾਡੇ ਪਾਸਟ ਦੇ ਵਿੱਚ ਗੁਰੂ ਘਰ ਦੇ ਵਿੱਚ ਸੰਤ ਜਰਨੈਲ ਸਿੰਘ ਢਿੰਡਰਾਂ ਵਾਲਿਆਂ ਨਾਲ ਕੀ ਹੋਇਆ ਜਾਂ ਸਾਡੇ ਹੋਰ ਜਿੰਨੇ ਸ਼ਹੀਦ ਆ ਉਹਨਾਂ ਦੇ ਨਾਲ ਇੰਨਾ ਕੁਛ ਹੋਇਆ ਵੀ ਜੇ ਸਾਨੂੰ ਜੇ ਇਮੈਜਿਨ ਕਰਦੇ ਹਾਂ ਦੇਖ ਕੇ ਸਾਡੀ ਰੂਹ ਕੰਬ ਜਾਂਦੀ ਆ। ਪਰ ਸਭ ਨਾਲੋਂ ਹੁਣ ਇਸ ਦੇ ਟਾਈਮ ਦੇ ਉੱਪਰ ਇੰਡੀਆ ਪੰਜਾਬ ਦੇ ਵਿੱਚ ਜਿਹੜੇ 75% ਆ ਸਿੱਖ ਕੌਮ ਦੇ ਵਿੱਚੋਂ ਵੀ ਜਾਂ ਦੂਜੀਆਂ ਕੌਮਾਂ ਦੇ ਵਿੱਚੋਂ ਵੀ ਜਿਹੜੇ ਯੰਗਸਟਰ ਆ ਉਹ ਫਿਨਿਸ਼ ਕਰ ਦਿੱਤੇ ਆ। ਕੋਈ ਡਰੱਗ ਆ ਜਾਂ ਕੁਛ ਵੀ ਆ ਕਿਤੋਂ ਵੀ ਹੋ ਰਿਹਾ ਹੈ। ਹੁਣ ਮੈਂ ਥੋੜ੍ਹੇ ਦਿਨ ਹੋ ਗਏ ਨਿਊਜ਼ ਦੇਖ ਰਿਹਾ ਸੀਗਾ ਅਤੇ ਜਿਹੜੇ ਇੰਨੇ ਆਪਣੇ ਪਿੰਡਾਂ ਦੇ ਵਿੱਚੋਂ ਮੋਸਟਲੀ ਜੇ 50 ਮੈਂ ਪਹਿਲਾਂ ਗੱਲ ਕਰਕੇ ਰਿਹਾ 50 ਵੀ ਮੁੰਡੇ ਹੈਗਾ 50 ਮੁੰਡਿਆਂ ਦੇ ਵਿੱਚੋਂ ਵੀ 30-40 ਜਾਣੇ ਮੁੰਡੇ ਜਿਹੜੇ ਇੱਦਾਂ ਦੇ ਆ ਜਿਹੜੇ ਡਰੱਗਾਂ ਨੂੰ ਲੱਗੇ ਹੋਏ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਯੰਗਸਟਰ ਹੁਣ ਇਹਨਾਂ ਦੇ ਫਿਨਿਸ਼ ਕਰ ਦਿੱਤੇ ਤਾਂ ਗਾਂਹ ਸਿੱਖੀ ਰਹਿਣੀ ਨਹੀਂ ਹੈਗੀ। ਹੁਣ ਜਿੱਦਾਂ ਕਿ ਇੱਥੇ ਆਪਾਂ ਸਾਰੇ ਜਾਣੇ ਹੀ ਕਰਦੇ ਹਾਂ ਵੀ ਟਰਾਈ ਸਾਰੇ ਜਾਣੇ ਕੋਈ ਇਕੱਠੇ ਹੋਏ ਹਰ ਇੱਕ ਫੈਮਿਲੀ ਵਿੱਚੋਂ ਇੱਕ ਜਾਣਾ ਆ ਵੀ ਮੇਰੀ ਸੋਚ ਵੀ ਆਪਣੇ ਘਰ ਦੇ ਵਿੱਚ 3 ਜਾਂ 4 ਜਾਣੇ ਵੀ ਹੈਗੇ ਆ ਮੋਸਟਲੀ ਇੱਕ ਜਾਣਾ ਘਰ ਦੇਖ ਸਕਦਾ ਬਾਕੀ ਸਾਰਿਆਂ ਨੂੰ ਇਕੱਠੇ ਹੋ ਕੇ ਸਾਨੂੰ ਜਾਣਾ ਚਾਹੀਦਾ ਕਿਉਂਕਿ ਜੇ ਅਸੀਂ ਉੱਥੇ ਜਾਵਾਂਗੇ ਸਾਰੇ ਹੀ ਇਕੱਠੇ ਹੋਵਾਂਗੇ ਸਾਰੇ ਹੀ ਇੱਕ ਹੋਊਗਾ ਵੀ ਹਾਂ ਵੀ ਨਹੀਂ ਵੀ ਜੇ ਯੰਗਸਟਰ ਆ ਵੀ ਉੱਠੇ ਆ ਵੀ ਖੜੇ ਆ ਕਿਉਂਕਿ ਸਾਡੇ ਸਿਰ ਦੇ ਉੱਪਰ ਹੀ ਹੈ ਸਾਰਾ ਕੁਝ।
ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਪਾਰਟ ਜੀ ਅਸਲ ਵਿੱਚ ਮਿੰਟ ਸਿਰਫ 2-3-4 ਰਹਿ ਗਏ ਆ। ਮੈਂ ਦੇਖਦਾ ਸੀ ਅਸੀਂ ਵੀ could extend the show. I don't know if the gallery team are watching this or not, but I've literally got a few minutes left, so I'll need just tell us your call first. Sami Paji. Yeah, just wrapping up what Bowen Baji just said, I'm just going to ask you a rhetorical question. Is there any justice at the moment now in Punjab? There's not, is there? Nothing's changed from the 80s. Countless shaheeds as well after 84, you know, going up until just countless shaheeds, even by Jaspal Singh in recent times, peacefully protesting, shot upon. You know, there's no justice at the moment, and I think it's really important that the Naujawan get together to remember the sacrifices, the blood that has been spilt for us. It's just good unity as well for everyone to get together, the elders, youngsters, BPR, everyone to get together and show support to all those that spilled their blood in 1984 and years after. ਸਾਧ ਸੰਗਤ ਜੀ ਅਸੀਂ ਦੇਖਦੇ ਬੜੀ ਕੁਇਕਲੀ ਸਾਨੂੰ ਪਤਾ ਲੱਗਣਾ ਐਕਸਟੈਂਡ ਕਰਨ ਵਾਸਤੇ ਬਿਕੋਜ਼ ਦੇਖੋ ਸਾਧ ਸੰਗਤ ਜੀ ਕਿੰਨੇ ਖਿਆਲ ਹੈਗੇ ਆ। ਬਹੁਤ ਸੋਹਣੀ ਗੱਲ ਹੈਗੀ ਹੈ ਕਿ ਇੱਥੇ ਨੌਜਵਾਨ ਸਿਆਣੇ ਸਾਰੇ ਇਕੱਠੇ ਬੈਠ ਕੇ ਇੱਕ ਪਲੇਟਫਾਰਮ ਦੇ ਵਿੱਚ ਨਾਲ ਖੜੇ ਆ ਸਾਰੇ ਜਣੇ ਸ਼ਹੀਦਾਂ ਦੀ ਯਾਦ ਵਿੱਚ। ਇੱਥੇ ਕਿਸੇ ਨੇ ਜਥੇਬੰਦੀ ਵੱਲ ਨਹੀਂ ਦੇਖ ਰਹੇ ਹੈਗੇ, ਇਹ ਕਿਸੇ ਦੇ ਦਸਤਾਰ ਵੱਲ ਨਹੀਂ ਦੇਖ ਰਹੇ ਹੈਗੇ, ਇਹ ਨਹੀਂ ਦੇਖਦੇ ਤੂੰ ਅੰਮ੍ਰਿਤਧਾਰੀ ਸਹਿਜਧਾਰੀ ਕੀ ਆ, ਇਹ ਨਹੀਂ ਦੇਖਦੇ ਜਿਹੜੇ ਜਾਤ ਪਾਤ। ਉਹ ਦੇਖ ਰਹੇ ਹੈਗੇ ਕਿ 1984 'ਚ ਜਿਹੜਾ ਕਤਲੇਆਮ ਸ੍ਰੀ ਹਰਿਮੰਦਰ ਸਾਹਿਬ 'ਚ ਹੋਇਆ ਸੀ ਉਹਨਾਂ ਦੀ ਯਾਦ ਵਿੱਚ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ ਹਰ ਸਾਲ, ਜਿੱਦਾਂ 3 ਜੂਨ ਨੂੰ ਇੱਥੇ ਹੋਣਾ ਵਾ। ਹਾਈਡ ਪਾਰਕ ਤੋਂ ਲੈ ਕੇ ਵਜ਼ਾਰਾ ਨੇ ਤੁਰਨਾ ਹੈਗਾ ਅਤੇ ਟਰਫਾਲਗਰ ਸਕਾਰ 'ਤੇ ਜਾਣਾ ਹੈਗਾ। ਸੰਗਤਾਂ ਨੂੰ ਹੁਮਾ ਕੇ ਸੱਦਾ ਦਿੱਤਾ ਜਾਂਦਾ ਵਾ ਕਿ 67 ਗੁਰਦੁਆਰਿਆਂ ਤੋਂ ਕੋਚਾਂ ਜਾ ਰਹੀਆਂ, 135 ਕੋਚਾਂ ਉਹ ਰੈਡੀ ਹੋ ਗਈਆਂ ਵਾ। ਕਿੰਨੀਆਂ ਸੰਗਤਾਂ ਜਾ ਰਹੀਆਂ ਹੈਗੀਆਂ ਵਾ। ਅਸੀਂ ਜਦੋਂ ਗਿੱਗਾਂ 'ਤੇ ਜਾਈਦਾ ਹੁੰਦਾ ਵਾ, ਜੇ ਕਿਸੇ ਦਾ ਕੌਂਸਰਟ ਆ ਜਾਵੇ ਅਸੀਂ 2 ਮਿੰਟ ਹੀ ਲਾਉਂਦੇ ਹੈਗੇ। ਟਿਕਟਾਂ 100 ਪਾਉਂਡ ਖਰਚ ਕੇ ਪਰਿਵਾਰ ਮੈਂਬਰ ਨੂੰ ਨਾਲ ਲੈ ਕੇ ਉੱਥੇ 3 ਘੰਟੇ ਜਾਣੇ ਪੈਣ, ਉੱਥੇ 3 ਘੰਟੇ ਜਾ ਕੇ 3 ਘੰਟੇ ਕਿਊ 'ਚ ਖਾਣਾ ਪਿਆ, 3 ਘੰਟੇ ਕਿਊ ਖਾ ਜਾਂਦੇ। ਪਰ ਅਸੀਂ ਕਦੋਂ ਸ਼ਹੀਦਾਂ ਦੀ ਯਾਦ ਕਰਨੀ ਹੁੰਦੀ ਆ ਉਦੋਂ ਫਿਰ ਅਸੀਂ ਕਿਉਂ ਝਿਜਕਦੇ ਹੈਗੇ ਆ। ਸਾਧ ਸੰਗਤ ਜੀ ਇਹ ਬਹੁਤ ਵੱਡਾ ਸਾਡੇ ਵਾਸਤੇ ਪ੍ਰਸ਼ਨ ਹੈਗਾ ਕਿ ਅਸੀਂ ਆਪਣੇ ਆਪ ਨੂੰ ਪੁੱਛਣਾ ਹੈਗਾ ਕਿ ਜਿਹੜੇ ਕਰ ਰਹੇ ਅਸੀਂ ਆਪ ਤੇ ਖੁਦ ਕੁਛ ਨਹੀਂ ਕਰ ਸਕਦੇ, ਪਰ ਜਿਹੜੇ ਕਰ ਰਹੇ ਆ ਉਹਨਾਂ ਦੇ ਸਾਥ ਦੇ ਦੇਣਾ ਚਾਹੀਦਾ ਨਾ। ਮੇਰੇ ਵੱਲੋਂ ਇਹ ਕਰਨਾ ਮੈਂ ਪੁੱਛਣਾ ਚਾਹੁੰਦਾ ਵਾਂ ਮਾਨੀ ਨੂੰ ਇਫ ਵਿਚਾਰਾ he was kept behind we're having problems with the playlist, so I don't know what to do here because ਸਾਡੇ ਕੋਲ ਮਿੰਟ ਰਹਿ ਗਏ ਇੱਕ ਤੇ ਪਰ I think we should extend the show, but Mani you got literally 30 seconds, tell me what's going on please. ਅੰਕਲ ਤੁਸੀਂ ਕੀ ਦੱਸਣਾ ਚਾਹੁੰਦੇ ਬੜੀ ਛੇਤੀ ਤੁਸੀਂ ਆਪਣਾ ਖਿਆਲ ਦੱਸੋ ਉਹਨਾਂ ਤੇ। ਮੈਂ ਤਾਂ ਸਾਰੀ ਸਮਿਤੀਆਂ ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਭਈ ਵੱਧ ਤੋਂ ਵੱਧ ਆਪਾਂ 3 ਜੂਨ ਨੂੰ ਉੱਥੇ ਜਾਈਏ ਲੰਡਨ ਦੇ ਵਿੱਚ, ਤਾਂ ਕਿ ਆਪਾਂ ਆਪਣੇ ਦੁਸ਼ਮਣ ਨੂੰ ਦੱਸ ਸਕੀਏ ਕਿ ਅਸੀਂ ਸਟਿਲ ਅਸੀਂ ਆਪਣੇ ਨਿਸ਼ਾਨੇ 'ਤੇ ਕਾਇਮ ਆ। ਜਿੰਨਾ ਤੁਸੀਂ ਸਿੱਖੀ 'ਤੇ ਜ਼ੁਲਮ ਕਰੋਗੇ ਇਹ ਪਹਿਲਾਂ ਤੋਂ ਹੀ ਪਹਿਲਾਂ ਵਾਂਗ ਹੀ 19 ਜ਼ਿਆਦਾ ਵਧੇਗੀ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਵੀ ਇਹ ਆਪਣੇ ਬਜ਼ੁਰਗਾਂ ਦਾ ਇੱਕ ਬੋਲਾ ਹੀ ਬਣ ਗਿਆ ਸੀਗਾ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਔਰ ਇਹ ਗੱਲ ਅੱਜ ਤੱਕ ਵੀ ਉਸੇ ਤਰ੍ਹਾਂ ਨਿਰੰਤਰ ਚੱਲੀ ਆ ਰਹੀ ਹੈ। ਸੋ ਆਪਾਂ ਆਪਣੇ ਦੁਸ਼ਮਣ ਨੂੰ ਇਹ ਦੱਸਣਾ ਹੈ ਕਿ ਅਸੀਂ ਜਿਉਂਦੇ ਹਾਂ, ਬਲਕਿ ਕਈ ਗੁਣਾ ਵੱਧ ਹੋ ਕੇ ਤੁਹਾਡੇ ਸਾਹਮਣੇ ਖੜੇ ਹਾਂ। ਇਹ ਚੈਲੰਜ ਹੀ ਆ ਕਿਸਮ ਦਾ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਆ ਨਾ ਇਹ ਇਸ ਵੇਲੇ 4 ਵਾਰ ਤਿਆਰ ਹੋਏ ਖੜ ਗਈ ਆ ਹਿੰਦੁਸਤਾਨ ਦੀ ਸਰਕਾਰ ਦੇ ਮੂਹਰੇ ਉਹਦੇ ਜ਼ੁਲਮਾਂ ਦਾ ਟੱਕਰਾ ਕਰਨ ਵਾਸਤੇ। ਜੇ ਇਸ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਵਾਸਤੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਸਰਕਾਰ ਨੇ, ਪਰ ਉਹ ਖਤਮ ਨਹੀਂ ਕਰ ਸਕੀ। ਪਰ ਉਹਨੇ ਆਪਣਾ ਜਿਹੜਾ ਜ਼ੁਲਮਾਂ ਦਾ ਦੌਰ ਆ ਉਹ ਨਿਰੰਤਰ ਜਾਰੀ ਰੱਖਿਆ ਹੋਇਆ ਹੈ। ਇਸ ਦੀ ਪ੍ਰਤੱਖ ਮਿਸਾਲ ਹੈ ਕਿ ਆਪਾਂ ਹਾਲੇ 2-3 ਹਫ਼ਤੇ ਬੀਤੇ ਹਨ ਕਿ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ 5ਵੇਂ ਮੁਖੀ ਭਾਈ ਹਰਮੰਦਰ ਸਿੰਘ ਉਰਫ ਮਿੰਟੂ ਉਰਫ ਨਿਹੰਗ ਨੂੰ ਜਾਣ ਬੁੱਝ ਕੇ ਇਹਨਾਂ ਨੇ ਪੂਰੀ ਸਾਜ਼ਿਸ਼ ਦੇ ਤਹਿਤ ਇਹਨੂੰ ਜੇਲ੍ਹ ਦੇ ਵਿੱਚ ਸ਼ਹੀਦ ਕੀਤਾ ਗਿਆ, ਕਿਉਂਕਿ ਇੱਕ ਹਾਰਟ ਅਟੈਕ ਦਾ ਮਰੀਜ਼ ਸੀਗਾ। ਹਾਰਟ ਅਟੈਕ ਉਹਨੂੰ ਹੋ ਚੁੱਕਾ ਸੀਗਾ, ਬਾਈਪਾਸ ਆਪਰੇਸ਼ਨ ਉਹਦਾ ਹੋਇਆ ਸੀਗਾ, ਉਹਨੂੰ ਕੋਈ ਦਵਾਈ ਨਹੀਂ ਦਿੱਤੀ ਗਈ, ਉਹਨੂੰ ਇਸੇ ਕਰਕੇ ਸ਼ਹੀਦ ਕੀਤਾ ਗਿਆ ਕਿਉਂਕਿ ਇਹ ਹੋਰ ਖਾੜਕੂ ਪੈਦਾ ਨਾ ਕਰੇ, ਕਿਉਂਕਿ ਉਹਦੇ ਵਿੱਚ ਇਹ ਇੱਕ ਹੁਨਰ ਸੀਗਾ, ਉਹਦੇ ਵਿੱਚ ਯੋਗਤਾ ਸੀਗੀ ਕਿ ਜਿੱਥੇ ਉਹ ਆਪ ਖਾੜਕੂ ਸੀ ਉੱਥੇ ਹੋਰ ਕੌਮੀ ਆਜ਼ਾਦੀ ਦੇ ਪ੍ਰਵਾਨਿਆਂ ਨੂੰ ਪੈਦਾ ਕਰਨ ਦੀ ਸਮਰੱਥਾ ਰੱਖਦਾ ਸੀਗਾ। ਇਸੇ ਕਰਕੇ ਉਹਨੂੰ ਸ਼ਹੀਦ ਕੀਤਾ ਗਿਆ। ਹੁਣ ਜਿਹੜੇ ਉੱਤੇ ਸਿੰਘ ਉੱਥੇ ਫਸੇ ਆ, ਜਿਸ ਤਰ੍ਹਾਂ ਆਪਣੇ ਇੱਥੇ ਦਾ ਨੌਜਵਾਨ ਜਗਤਾਰ ਸਿੰਘ ਜੱਗੀ ਜੌਹਲ ਆ, ਉਹਦੇ ਉੱਤੇ 9 ਕੇਸ ਪਾ ਦਿੱਤੇ ਆ ਤੇ 10ਵਾਂ ਹਾਲੇ ਪਾਉਣਾ ਹੈ ਉਹਨਾਂ ਨੇ, ਔਰ 8 ਕੇਸ ਜਿਹੜੇ NIA ਤੇ ਜਿਹੜੀ ਕੌਮੀ ਜਾਂਚ ਏਜੰਸੀ ਉਹਨੇ ਪਾਏ ਆ, ਤੇ 1 ਕੇਸ ਪੰਜਾਬ ਪੁਲਿਸ ਤੇ ਸਪੈਸ਼ਲ ਸੈੱਲ ਨੇ ਪਾਇਆ, ਤੇ 1 ਕੇਸ CBI ਨਾਲੇ ਹੋਰ ਪਾਉਣਾ, 10 ਕੇਸ ਹੋ ਜਾਣੇ ਆ। ਤੇ ਉਹਦਾ ਕਸੂਰ ਕੀ ਆ? ਤੇ ਉਹਨੇ ਇੰਡੀਆ ਜਾ ਕੇ ਕੀ ਕੀਤਾ ਸੀਗਾ ਜਿਹੜਾ ਉੱਤੇ ਇਹਨੇ ਕੇਸਾਂ ਵਿੱਚ ਨੂੰ ਫਿੱਟ ਕਰ ਦਿੱਤਾ? ਇਹ ਸਰਾਸਰ ਧੱਕਾ ਆ। ਇਹ ਕੇਵਲ ਤੇ ਕੇਵਲ ਜੋ ਆਪਣੀ ਵਿਦੇਸ਼ਾਂ ਵਿੱਚ ਵੱਧਦੀ ਤਾਕਤ ਆ
ਉਸ ਨੂੰ ਦਬਾਉਣ ਵਾਸਤੇ ਇੱਕ ਉਹਨੀ ਦਹਿਸ਼ਤ ਦਾ ਮਾਹੌਲ ਸਿਰਜਣ ਵਾਸਤੇ ਇਹ ਬਹਾਨਾ ਬਣਾਇਆ। ਪਰ ਆਪਾਂ ਨੂੰ ਇਹ ਤੋਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜ਼ੁਲਮ ਪਹਿਲਾਂ ਤੋਂ ਹੀ ਸਿੱਖਾਂ ਦੇ ਹੁੰਦੇ ਆਏ ਆ, ਗਾਂ ਵੀ ਹੁੰਦੇ ਰਹਿਣੇ ਆ। ਇਸ ਕਰਕੇ ਇਹਨਾਂ ਜ਼ੁਲਮਾਂ ਦਾ ਜਿਹੜਾ ਸਥਾਈ ਹੱਲ ਆ ਉਹ ਕੇਵਲ ਤੇ ਕੇਵਲ ਖਾਲਿਸਤਾਨ ਆ। ਆਪਾਂ ਨੂੰ ਖਾਲਿਸਤਾਨ ਵਾਸਤੇ ਕੰਮ ਕਰਨ ਦੀ ਲੋੜ ਆ ਜੀ। ਹਾਂਜੀ, ਮੈਂ ਸਾਧ ਸੰਗਤ ਜੀ, ਮੈਂ ਸੱਚੀ I'm going to pumble push here because I don't know what to do end the show. Man, you got to tell me on the screen quickly what's going on. Deepe, just finish off very quickly, otherwise I don't know if we're extending it or not. Yeah, just like Uncle said, following on what Uncle said, our Mang is Khalistan. That's what we need for any freedom, for any rights. That's what the Nojwan and anyone in Punjab needs. So, you know, relating it back to what Kabir said, from 84 to now, what's changed? Nothing. You know, they're arresting the likes of Jagtar Singh, Jaggi, Johal, and torturing him in Indian prisons, along with the Jatidar Harminder Singh Mintu. They made him Shaheed as well. They've in the Indian regime. So, you know, there's a lot, nothing has changed. And, you know, we as a community need to stand together and attend on Sunday the 3rd of June to come together, remember our Shaheeds and show that collective unity in the Panth. ਸਾਧ ਸੰਗਤ, ਮੈਂ ਮਾਫੀ ਮੰਗਦਾ ਹੈਗਾ। ਮੈਂ ਸ਼ੋਅ ਜ਼ਰੂਰ ਕੀਤਾ ਹੈਗਾ ਕਿ ਐਕਸਟੈਂਡ ਹੋ ਨਹੀਂ ਹੋ ਸਕਦੀ ਕਈ ਕਾਰਨ। ਮੈਂ ਮਾਫੀ ਮੰਗਦਾ। ਜਿਹੜੇ ਕੋਲਰ ਦੇ ਸਾਰੇ ਵਿਚਾਰੇ ਵੀਰ ਸਾਡੇ ਬੈਠੇ ਸੀ ਕੋਲਰ ਤੇ, ਸੌਰੀ, ਮੈਂ ਮਾਫੀ ਮੰਗਦਾ। ਤੇ ਸਾਰੇ ਪੈਨਲ ਦਾ ਧੰਨਵਾਦ ਕੀਤਾ ਜਾਂਦਾ। ਆਪਣੇ ਖਿਆਲ ਤੁਸੀਂ ਲੈ ਕੇ ਆਏ ਹੈਗੇ ਆ, ਅਨਨੈਸੈਸਰੀ ਖਿਆਲ ਸਿੱਖਾਂ ਨੂੰ। ਮੈਂ ਮਾਫੀ ਇਹ ਵੀ ਮੰਗਦਾ ਹੈਗਾ ਕਿ ਅਸੀਂ ਐਕਸਟੋਰ ਨਹੀਂ ਐਕਸਟੈਂਡ ਕਰ ਸਕਦੇ, ਪਰ also if there's any allegations made from any party, unfortunately, because ਉੱਥੇ ਦੂਜੇ ਪੱਖ ਦੇ ਨਹੀਂ ਅੱਜ ਆਏ ਸੀਗੇ, ਪਰ ਅਸੀਂ ਮੌਕਾ ਦੇਵਾਂਗੇ ਜੇ ਉਹ ਲਾਉਣਾ ਚਾਹਣ। by all means you can all come on and we can do the show again, but please 3rd June ਜ਼ਰੂਰ ਆਇਓ। ਤੁਸੀਂ ਸਿੱਖ ਫੈਡਰੇਸ਼ਨ ਦੇ ਸਿੱਖ ਯੂਥ UK 'ਚ ਜਿਸ ਜਾ ਸਕਦੇ ਆ, ਸਕਰੋਲ ਅਸੀਂ ਵੀ ਲਾ ਦੇਣਾ ਵਾ ਥੱਲੇ ਕੋਚਾਂ ਦਾ, ਸਾਰੇ ਜਾਣੇ ਜਾ ਸਕਦੇ ਆ। ਇਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਇੱਕ ਜਣਾ, ਇੱਕ ਜੀ, ਇੱਕ ਪਰਿਵਾਰ 'ਚ ਜ਼ਰੂਰ ਉੱਥੇ ਪਹੁੰਚਣ ਕਰਿਓ। ਅਸੀਂ ਇਹਨਾਂ ਦਾ ਸਪੋਰਟ ਕਰਦੇ ਹਾਂ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੈਗੇ ਆ। ਤੇ ਓਬਵੀਅਸਲੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਸ਼ਹੀਦੀ ਯਾਦ ਕਰਦੇ ਆ। ਤੇ ਜੂਨ 1984 ਨੂੰ ਚੇਤੇ ਕਰਦੇ ਹੋਏ ਸ਼ਹੀਦਾਂ ਨੂੰ ਕੱਲ੍ਹ ਤੋਂ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹਵਲਕ ਰੋਡ 'ਤੇ ਸਮਾਗਮ ਹੋਣਾ ਵਾ 6:30 ਤੋਂ 11 ਵਜੇ ਰੋਜ਼। ਤੁਸੀਂ ਸੰਗਤਾਂ ਨੂੰ ਬੇਨਤੀ ਕੀਤੀ ਸਾਰੇ ਜ਼ਰੂਰ ਦੇਖਿਓ, ਤੇ ਸਿੱਖ ਚੈਨਲ ਤੋਂ ਲਾਈਵ ਵੀ ਦਿਖਾਇਆ ਜਾਊਗਾ। ਤੇ 3rd ਜੂਨ ਨੂੰ ਅਸੀਂ ਉੱਥੇ ਰਾਲੀ 'ਤੇ ਜਾ ਕੇ ਪਹੁੰਚਾਂਗੇ ਤੇ ਸਾਥ ਦਿਖਾਵਾਂਗੇ ਤੇ ਸੰਗਤਾਂ ਨੂੰ ਉੱਥੇ ਸਕਰੀਨ ਦਿਖਾਵਾਂਗੇ। ਤੇ ਤੁਸੀਂ ਕੋਚ ਕਰਨੀ ਹੈਗੀ ਜ਼ਰੂਰ ਆਪਣੇ ਗੁਰਦੁਆਰੇ ਕੰਟੈਕਟ। ਮੈਂ ਮਾਫੀ ਮੰਗਦਾ, ਸਾਡਾ ਟਾਈਮ ਹੋ ਗਿਆ, ਪਰ ਅਸੀਂ ਫਿਰ ਕੋਸ਼ਿਸ਼ ਕਰਾਂਗੇ ਇੱਦਾਂ ਦੀ ਸ਼ੋਅ ਤੁਹਾਡੇ ਸਾਹਮਣੇ ਫਿਰ ਪੇਸ਼ ਕੀਤੀ ਜਾਵੇ। ਅਸੀਂ ਹੁਣ ਇੱਥੇ ਫਤਿਹ ਬੁਲਾਉਂਦੇ ਹੈਗੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।